तलाशी ले बिना नहीं जान देंदी चाची। क्यों तलाशी की मैं लेंगी भाई, जो तू जानी है पैकी मैं तेरी तलाशी ले है करे ना। मैं कहे तेन कदे आखे भी मेरी तलाशी ले मेरे पैकी जानी दी, तू कहा मेनू जानी मेरी तलाशी ले गई। मेनू ऐ दस तू मैंने ऐ कैसी भी मैं जाऊंगी खाली हाथ मेरी तलाशी ले ली, आ झोला चक्की जानी है ना। तलाशी लेने जो मैं कहता हूं तलाशी ले ली है ना, घरों तू सूट पाई जानी है ते तू कहंदी है कि मैं आदे पैकियां तो लियाऊंगी। ए सूट तो मेरा सी, मैं मोड़ के गुड़ा लियो बहू दा, मैंने मुंडा ना बचत करो जिन्नी हुंदी है, मेरे को तो पैसे है नहीं। सूट लियांदा किदे सी मैनू तो पता नहीं, करे आएगा पहले मेरे पिंड वाले ने दित्ता सी, मैं तो उठ ही आऊंगा तो मोड़ा रखो सी तेरे पिंड वाले ने देता। देखदी हां होर भी मां डब्बे च की है, डब्बे तो पैंट शर्ट है ठीक है ते आहा ए तो कहन मेरे पैसे सी मेरे ते मर जा मेरे आले फड़ा रे, इन्नी गुट्टी पैसे दी चक्की फिरदियां ते कहंदे जानी आ मैं पैके सारा कुछ घरों लेके जानी। मैं तन्ने सा बेबे नाल जा मेनू भी लिया के दे। ना ना मैं नहीं किसे ले जांदी मेरे पैसे, मैं को थोड़ा ना करा, मैं नहीं किसे ले जांदी। जा नाल जा मैं तन्ने सा, मेनू भी इतना सामान चाहिदा बेबे, जा मैं तन्ने सा नाल ही जा। ओदे नाल भाई मैं जाके की करूंगी, वो तो ओदे सग नाले मुंडे दे पैसे सी, क्यों तू सरीका करी जानी है माड़ी माड़ी गल दा ओदा। अच्छा ओदे सग नाले पैसे हजे पए है ओदे कोले, ओने अड रखे होए है, फिर कठ दा की फायदा, नहीं तू कहनी अपना कठ है नाले चाची पर सलामियां अड रखी बैठी ऐ कर, जेड़ी एदे सगन दी सलामी बनी सी ले मैनू दे। ओ भाई हुण 10 12 साल हो गए हुण पई होई है सलामी मेरे कोले, फिर बेबे मैं तो ओदी सरगी ले आऊंगी, जदो ओ आदी नूं दी रखी बैठी नूं खातर, फिर सांझा घर कादा होया धोखा करो सारा दिन मेरे ना बेतकरा कर दियो, फर्क रख दियो, मैं तेनू दसा सारा कुछ घरों लेके गई। अच्छा और जेड़े छूट चक्की फिरती सी ओ भी इहदे पैकियां दे आई सी, मैनू तां लगदा ओ कपड़े तुसी पहला ने लिया रखे, ओ गेड़ा दे के हुण आऊगी आखूगी मैं बदल के ले आई छूट, ओ बाणियां दे बदले होगी उन्हां नूं लियांदे सी तुसी चक्के कानू लियांदे सी पुत्त, इहने क्यों तू कामड़ी हुंनी आ, ओहदे कोले पिया सी ओहदा ओहदा छूट सी, ओ बदल के लियाऊगी हुण रंग गूड़े दा। फिर जदों ओहदा ओ छूट लियांदा सी मेरा क्यों ना लियांदा, मेरा कित्थे ओहदे नाल दा, ਉਹ ਆਪ ਹੀ ਲਿਆਈ ਸੀ ਪਰ ਅੱਜ ਪੇਕਿਆ ਪੂਕਾ ਤੋਂ ਉਹਨਾਂ ਨੇ ਦਵਾਇਆ ਸੀ ਉੱਥੇ ਮਾਨਸਾ ਤੋਂ। ਆ ਬੇਬੇ ਇੰਨਾ ਪੇਕੇ ਕਿੰਨਾ ਕੁ ਦੇਈ ਜਾਣਗੇ, ਮੈਂ ਤੈਨੂੰ ਹਰ ਇੱਕ ਚੀਜ਼ ਉਹਦੇ ਪੇਕੇ ਦੇਈ ਜਾਂਦੇ। ਅੱਛਾ ਪਹਿਲਾਂ ਤਾਂ ਤੁਸੀਂ ਕਹਿੰਦੇ ਸੀ ਕਿ ਸਰਗੀ ਉਹਦੇ ਪੇਕਿਆਂ ਤੋਂ ਸਮਾਨ ਲੈ ਕੇ ਆਉਂਦੀ ਉਹ ਉੱਥੇ ਜਾਂਦੀ ਹੈ, ਤੇ ਹੁਣ ਜਦੋਂ ਸਾਡਾ ਸਾਰਾ ਕੁਝ ਸੱਚਾ ਗਾ ਸਾਹਮਣੇ ਹੁਣ ਵੀ ਤੁਸੀਂ ਉਹਦੇ ਪੇਕਿਆਂ ਦਾ ਨਾਂ ਲਾਈ ਜਾਂਦੇ ਹੋ, ਮੈਂ ਤੈਨੂੰ ਦੱਸਾਂ ਸਿਆਣੀ ਬਣ ਜਾ, ਜਿਹੜੀ ਗੱਲ ਮੈਂ ਤੈਨੂੰ ਕਹਿਣੀ ਆ ਮੈਨੂੰ ਤਾਂ ਨਾ ਚਾਹੀਦੀਆਂ ਆਪਦੀਆਂ, ਮੈਨੂੰ ਸਲਾਮੀਆਂ ਦੇ। ਸਲਾਮੀਆਂ ਭਾਈ ਹੁਣ ਤਾਂ ਮੈਂ ਦਿੱਤੀਆਂ ਵਰਤ, ਕਿਹੜੇ ਉਹਦੇ ਜਵਾਕਾਂ ਦੀਆਂ ਹੋਈਆਂ, ਉਹ ਆਪਾਂ ਘਰੇ ਵਰਤ ਲਾਂਗੇ ਜਮਾ ਨਾ ਖਾ ਸਰੀਕਾ, ਐਂ ਤਾਂ ਤੂੰ ਕੀ ਗੱਲ ਦਾ ਸਰੀਕਾ ਕਰੇਂਗੀ ਹੁਣ ਫਿਰ ਭਾਈ, ਉਹ ਤਾਂ ਹੁਣ ਚੀਜ਼ਾਂ ਵੀ ਸਾਰੀਆਂ ਨਵੀਆਂ ਹੀ ਬਣ ਜਾਣਗੀਆਂ, ਹੋਰ ਮਹਾਨ ਬਰੀਆਂ ਵੀ ਟਰੰਕ ਵੀ ਟੂਮਾ ਵੀ, ਫਿਰ ਤੂੰ ਕਿਹੜੀ ਕਿਹੜੀ ਗੱਲ ਦਾ ਸਰੀਕਾ ਕਰੇਂਗੀ ਉਹਦਾ। ਮੈਂ ਸਰੀਕਾ ਹੁਣ ਜਿੰਨੀਆਂ ਮੈਨੂੰ ਟੋਮਾ ਪਾਈਆਂ ਉਹਨਾਂ ਉਹਨੂੰ ਪਾ ਦਿਓ, ਪੰਜ ਤੋਲੇ ਮੈਨੂੰ ਪਾਇਆ ਪੰਜ ਹੀ ਉਹਨੂੰ ਪਾਵਾਂਗੇ, ਉਹਨੂੰ ਕਿਉਂ ਤੂੰ 20 ਪਾਵੇਂਗੀ। ਚਲ ਕੋਈ ਨਾ ਫਿਰ ਪੰਜ ਪਾ ਦੇਵਾਂਗੇ, ਜਾਂ ਕੋਈ ਮਾੜਾ ਮੋਟਾ ਘੱਟ ਪਾਈ ਜੂ ਤਾਂ ਨਹੀਂ, ਜੋ ਕੋਈ ਵੱਧ ਪਾ ਦੇਵਾਂਗੇ ਫੇਰ ਹੀ ਭਾਈ ਕੱਠ ਨਿਮਦਾ ਹੋਇਆ। ਮੈਂ ਤਾਂ ਨਾ ਇੱਕ ਛਾਪ ਵੀ ਨਹੀਂ ਪਾਉਣ ਦਿੰਦੀ ਵੱਧ ਵੀ, ਜੇ ਇੱਕ ਛਾਪ ਕਹੋ ਜਦੋਂ ਮੇਰੇ ਨਾਲ ਸਰੀਕਾ ਕਰਦੇ ਹੋ, ਮੈਨੂੰ ਸਰਗੀ ਨਹੀਂ ਲਿਆ ਕੇ ਦਿੰਦੀ, ਸਮਾਨ ਨਹੀਂ ਲਿਆ ਕੇ ਦਿੰਦੀ, ਜਾਂ ਤਾਂ ਮੇਰਾ ਸਮਾਨ ਬਰਾਬਰ ਲਿਆ ਦੇ ਉਹਦੇ, ਕੁਛ ਮਰਜ਼ੀ ਕਰੀ ਜਾਇਓ, ਤੇ ਨਹੀਂ ਮੈਂ ਤਾਂ ਕੁਛ ਨਹੀਂ ਕਰਨ ਦਿੰਦੀ। ਮੈਂ ਤੈਨੂੰ ਦੱਸਾਂ ਮੈਨੂੰ ਤਾਂ ਹੁਣ ਸਲਾਮੀਆਂ ਚਾਹੀਦੀਆਂ ਕਿ ਤੂੰ ਮਰਜ਼ੀ ਦੇ। ਭਾਈ ਬਾਲਾ ਸਰੀਕਾ ਨਹੀਂ ਕਰਦੇ ਹੁੰਦੇ ਤਾਂ ਹੀ ਆਪਣਾ ਇਕੱਠ ਚੱਲੂਗਾ, ਜੇ ਤੂੰ ਸਰੀਕਾ ਨਹੀਂ ਕਰੇਂਗੀ ਦੱਸ ਮਾੜੀ ਮਾੜੀ ਗੱਲ ਦਾ ਸਰੀਕਾ ਕਰੀ ਜਾਊਗੀ, ਆਏ ਭਲਾ ਕਿਵੇਂ ਇਕੱਠ ਨਿਮੂਗਾ। ਉਹ ਫਿਰ ਡਗਰ ਲਾਲ ਵੇ ਭਾਈ ਉਰੇ ਆ, ਇਹ ਤਾਂ ਪੇਕਿਆਂ ਨੂੰ ਤਿਆਰ ਹੋਈ ਜਾਂਦੀ ਹੈਗੀ, ਕਹਿੰਦੀ ਮੈਂ ਤਾਂ ਪੇਕੀ ਜਾਨੀ ਆ ਲੜਕੇ। ਲੈ ਹੁਣ ਪਤਾ ਨਹੀਂ ਫਿਰ ਕੀ ਝੱਜੂ ਪਾਈ ਬੈਠੀਆਂ ਨੇ। ਉਹ ਬੇਬੇ ਹੁਣ ਕੀ ਗੱਲ ਹੋ ਗਈ? ਗੱਲ ਕੀ ਹੋਣੀ ਆ ਭਾਈ, ਬਸ ਉਹੀ ਗੱਲ ਹੋਈ ਜਾਂਦੀ ਆ, ਹਰਪ੍ਰੀਤ ਮਾੜੀ ਮਾੜੀ ਗੱਲ ਪਿੱਛੇ ਲੜੀ ਜਾਂਦੀ ਆ, ਕੀ ਕਰੀਏ ਦੱਸ। ਉਹ ਗੱਲ ਦਾ ਦੱਸ ਵੀ ਗੱਲ ਕੀ ਹੋ ਗਈ? ਉਹ ਭਾਈ ਹੁਣ ਤੇਰੀ ਚਾਚੀ ਜਾਂਦੀ ਸੀ ਭਾਈ ਤਲਾਸੀ ਕਰ ਲਈ, ਉਹਦੀ ਪੈਸੇ ਪੂਸੇ ਸਾਰੇ ਦੇਖ ਲਏ ਉਹਨੇ ਤਾਂ। ਉਹ ਬੇਬੇ ਮੇਰੀ ਚਾਚੀ ਦੀ ਵੀ ਗਲਤੀ ਹੈ, ਉਹਨੂੰ ਆਖਿਆ ਕਿਉਂ ਮੇਰੀ ਜਾਂਦੀ ਦੀ ਭਾਈ ਤਲਾਸੀ ਕਰ ਲਈ, ਉਹਨੂੰ ਕਹਿਣ ਦੀ ਕੀ ਲੋੜ ਸੀ? ਆਪਦੀ ਜਮਾਨ ਨੂੰ ਕਿਹੜਾ ਤੁਸੀਂ ਬਸ 'ਚ ਰੱਖਦੇ ਹੋ? ਹੋਰ ਭਾਈ ਜੇ ਬਸ ਦੇ ਕੇ ਤਾਂ ਫਿਰ ਬੁੜੀਆਂ ਨੂੰ ਕਹਿ ਦਿੰਦੇ ਨੇ ਕਿ ਗਿੱਚੀ ਪਿੱਛੇ ਮਾਹ ਹੁੰਦੀ ਆ ਮੱਤ, ਹਨਾ ਆਈ ਕਹਿੰਦੇ ਨੇ ਬੁੜੀਆਂ ਨੂੰ। ਉਹ ਜੇ ਮੇਰੀ ਚਾਚੀ ਨੇ ਕਹੀ ਦਿੱਤਾ ਸੀ ਤੂੰ ਆਸੇ ਪਾਸੇ ਦੀ ਕਰਕੇ ਤੂੰ ਝੋਲਾ ਨੂੰ ਫੜਾਣ ਦੀ, ਕਿਹੜਾ ਇੱਥੋਂ ਤਾਂ ਲੰਘ ਜਾਂਦੀ? ਮੈਂ ਭਾਈ ਬਸ ਸਾਡੇ ਦਿਮਾਗ ਨੇ ਕੰਮ ਹੀ ਨਹੀਂ ਕਰਿਆ, ਮੈਂ ਘਰੇ ਆਉਂਦੀ ਹਾਂ ਨਾ ਕਿਸੇ ਦੇ ਘਰੇ ਉੱਥੋਂ ਜਾਂਦੀ ਚੱਕ ਲੈਂਦੀ। ਬੇਬੇ ਮਗਰ ਉਹ ਤੁਸੀਂ ਉਹੀ ਗੱਲਾਂ ਕਹਿਣ ਲੱਗ ਜਨੇ ਹੋ, ਪਹਿਲਾਂ ਤੁਸੀਂ ਦਿਮਾਗ ਤੋਂ ਮਾੜਾ ਮੋਟਾ ਕੰਮ ਹੀ ਲੈਂਦੀਆਂ ਤੁਸੀਂ। ਹੋਰ ਉਹ ਬਸ ਮੇਰੇ ਮੂੰਹ ਚੋਂ ਫਿਰ ਆਏ ਨਿਕਲ ਗਿਆ, ਮੈਂ ਆਖਿਆ ਭਾਈ ਇਹਦੇ ਸਾਗਨ ਦੇ ਪੈਸੇ ਨੇ, ਮੈਂ ਕਿਹਾ ਮੁੰਡੇ ਦੇ, ਮੈਂ ਕਿਹਾ ਉਹ ਪੈਸੇ ਨੇ ਇਹਦੇ ਕੋਲੇ, ਉਹ ਹੁਣ ਆਦੀ ਮੇਰੀ ਸਲਾਮੀ ਦਿਓ, ਲੈ ਸਾਡੀ ਸਲਾਮੀ ਦਿਓ, ਕਹਿੰਦੀ ਲੈ। ਉਹ ਬੇਬੇ
किड़े सलामी दे पैसे, किड़िया गल्ला सोडिया, किड़िया बातां, तुसी तां मैनूं ऐ लगदा अपनियां बाटियां अड करा के हटोगियां। फिर भाई आडी ओही गल मूंगे, हुण हर दी माड़ी माड़ी गल दा भाई शरीका करदी आ, हुण इन्ना शरीका भला हुण ओह नवीं दा किवें पुग्गू, ओहदी नवीं नूंह दा। ओह अपनियां किथे गल्लां मंनदी आ ओह, आपां तां सारे टब्बर ने समझा समझा के उहनूं जोर ला लिया, अपनी तो एक नहीं सुनती। सुने जे भाई सुने फिर इना कलेश ही ना पवे, मैं तो हूं ऐ लगता भी पता नहीं अपने घर कि कलेश पऊ यही गल का है ना। तो बे कलेश वाली गल आप ही कर लेनी हो, फिर हूं दस मैं की करा, वो है कितने मैं करदा उहदे नाल गल। मैं तो लगता भाई वह तैयार हो जाते पेकी जान, तेन मैं आखी तो जानी भाई, मैं तेन बोल मारियागा कोठे तो, ओनू देख उ अंदर पेकी जान तैयार होंगी। हाँ कोई नहीं मैं करदा उहदे नाल गल। ओ तू किथे होना, इधर बाहर आ रे ना। हुण की है बाहर, हुण कद तों आएगा, हुण तू फिरदा रहना कोठे ते, हुण गेड़े ला ला ना। मैं तां अरे पेकी जानी आ, मैं तैनूं दसां, मैं तां अरे बैग च कपड़े पाए पे ते मुंडे नूं फोन करदी आं। ओ आवदे पेकी तू क्यों जानी आ, गल दा दस वी गल की हो गई। ना हजे गल का तैनूं पता ही नहीं चाची, ओही गल नहीं तां दो सूट लेगी घरों चक के, ते नाले ओ इन्ना रुग पैसियां दा लेगी, ओहदे वेले तां सारा कुछ हो गया घर च, मेरे वेले कुछ नहीं। ओ चाची कोले आपदे कोले पैसे सीगे, मैं ओनू कोई पैसे नहीं फड़ाए, तू क्यों हो करी जानी है। मैं कर जे चाची नू नहीं पैसे दिते सौंखा ले, सौंख ता लै मेथों, ओ जदो पैसे मैनू फड़ाई नहीं। चल मन ला नहीं, सौंख आना है तू, सौंख ता ला, वी पैसे ता दिते नहीं। फिर चाची सलामी आले लई बैठी सी, चाची ने सलामी अड क्यों रखी सांझे कर चो, जदो अपनी नहीं, अपनी बेबे ने मेथों ओदी फड़ ली सी, ने तेरे वाली फड़ ली सी, बेबे ने ओ करे क्यों बरती, फिर ओदी वाली क्यों नहीं बरती ओदे मुंडे वाली। मैनू ऐ दस जिहड़ी सलामी अपनी बनी सी ओ सलामी दिओ मैनूं तां। ओ तेरी सलामी तां करी चल गई हो, ओ चाची ने तां मैनूं ऐ लगदा आपदे पेकियां तों पैसे लैंदे सी, किहड़े सलामी वाले ओ। चाची मैनूं बेबे ने मैनूं कहा है चाची कोई पेकियां तों पैसे नहीं ले। अच्छा पेके पैसे पहले ही दे गए चाची नूं, चाची पेकी बाद च जांदी है। ओए ओहो ना कट्ठे कर लैंदी है पैसे। मैं तैनूं दसां ना मेरे कोले चाल आईयां ना खेड़, मेरे कोले ना इहो जिहियां गल्लां कर जिहड़ियां गल्लां दा मैनूं सारियां दा पता है, मैनूं सारा पता है, कन्ने मिले होए हो, बेबे भी उहदे नाल है, तूं भी उहदे नाल आ, कल्ला मैनूं कढ्या होए अड। मैं तैनूं दसां मैनूं आहदे पेकी वग जाणदे, नहीं मैनूं चुप करके ना जिहड़ियां सलामियां वाले पैसे आ उहदे दे, ते नहीं मैनूं जिहड़ा चाची समान लै के आऊगी ओह समान लिया दिओ, रौली खत्म हो जू। ओ तूं तां ना गल नूं समझदी नहीं, जदों चाची नूं कोई हजार दिंदा है पंज सौ दिंदा है ओह कट्ठे कर लैंदे, तूं की करदी है, तू तो सूट जेल चक ले आनी है, तू तो ओदी सूट ले आनी है। अच्छा चाची दा, चाची दा ओही गल, चाची फिर सूट कित्थों ले बैठी सी, चाची दुकान तू लई है, चाची तो तुरी जांदी दुकान तो कपड़े मिंट च चक लेने, मैनूं तुसीं लिया के नहीं दिंदे, मैं घरों लै लै पाउनी आपदे पैसे ने जिहड़े 2 रुपये मेरे कोले और रुपये जोड़ी जांदी है। ओ चाची की आखूगी, मेरा पहला विहार है, इह किन्ना कलेश करी जांदे ने। बराबर बराबर दीजा लिया, तेन पता नूह की कुछ लिया, तू लेगी फिर समान ना। मेरे प्यो ने समान ही नहीं दिता सानू, जो मंगा से दुगना दिता है दे, फिर ओहदे वरगा तू हुण ऐ कहनी है ओ जिहड़ियां जदों दे विहार सीगे, जदों जिहा समां सीगा ओहा जिहा बीत गया, तू उहनां गल्लां नूं भुल गया। हुण सरगी ते तां कोई करोड़ रुपया नहीं लगदा, कोई लख नहीं लगदा, मैं तैनूं दसां जिहड़ा 5-4 हज़ार ओहदे लगू, ओही 5-4 हज़ार मेरे लग जा, क्यों मैनूं नहीं, मेरा हक नहीं घर च, मेरा हक तुसीं मारी जांदे ओहनूं हक देई जांदे। जदों मैं ओहदे बेबे नूं कहा सी वी मेरे चाचे ताए दीआं धीआं दीआं सरगियां आईआं मैनूं दे जाओ, जिहो जिहा ओहदा रिवाज सी ओहो जिही मैनूं दिआं दे, अज मैं कलेश ही नहीं सी करदी, मैं कलेश तां करदी आं, मेरी सरगी तुसीं दित्ती नहीं। ओ मेरी चाची है ते मेरा की कसूर है, कसूर तां मेरी मां दा है, ओनू कह तू। फिर मां ने मेरे तों सलामियां लैके क्यों बरतियां, चाची क्यों रखी बैठी है, मैनूं मां तों सलामियां लैके दे, बेबे नूं कह मैनूं सलामियां देवे, कबीलदारी तेरे कोले जां बेबे कोले, मैनूं पैसे चाहीदे सलामियां वाले, कितों मर्जी दिओ मैनूं नहीं पता। लै देख लै मेरी चाची ने उही कलेश पाई बैठी है, ओनू तां आपदा विहार कर लैण दे, जे गल करनी है मेरी मां ना कर लै, गाही गाह गल बधाई जांदी हैगी। माड़े माड़े ना एक वेड़ा हो गया, नाले कहंदे इन्ना टाइम नहीं लाया तां भी कवेड़ा हो गया, हुण हजे जाई तां जानी नहीं, पता की कुछ कलेश पाऊगी, हजे देख के भी इन्ना कुछ लियाईए तां। आ गई भैन तां चल वधिया टाइम सिर ही आ गई, हां वधिया लाइके समान होर भैणे
ਕਿਵੇਂ ਮੈਂ ਤਾਂ ਵਾਗੀ ਸੀ ਮੈਨੂੰ ਮਗਰੋਂ ਸੋਚ ਤੇ ਹਰਪ੍ਰੀਤ ਨੇ ਤੇਰੇ ਨਾਲ ਲੜੀ ਨਹੀਂ ਕੁਛ ਨਾ ਹੁਣ ਤਾਂ ਬਾਲੇ ਕੁਛ ਕਰਿਆ ਮੇਰੇ ਨਾਲ ਤਾਂ ਲੜੋ ਲੜਾਈਆਂ ਮੇਰੇ ਮੂੰਹ ਚੋਂ ਨਿਕਲ ਗਿਆ ਵੀ ਸਲਾਮੀ ਸੀ ਮੁੰਡੇ ਦੀ ਉਹ ਮੈਂ ਮਰ ਜਾ ਆਦੀ ਉਹ ਪਾਟ ਗਈ ਤਾਂ ਵੀ ਉਹ ਤਾਂ ਕਹਿੰਦੀ ਮੈਂ ਪਿੰਡਾਂ ਤੋਂ ਲਾਉਂਗੀ ਕਹਿੰਦੇ ਪੈਸੇ ਤੇ ਲੈ ਮੇਰੇ ਆਪਦੇ ਕੋਲੇ ਸੀ ਜਾਂ ਪਿੰਡਾਂ ਤੋਂ ਲੀੜਾ ਲੱਤਾ ਲਿਓ ਵੀ ਇਹ ਕਹਿੰਦੀ ਮੁੰਡੇ ਦੀ ਸਲਾਮੀ ਆ ਵੀ ਜਿਹਦੀ ਪਾਟ ਗਈ ਆਪਾਂ ਹੋਰ ਉਹ ਤਾਂ ਫੇਰ ਮੈਂ ਤਾਂ ਸਲਾਮੀ ਮੰਗੇ ਆਦੀ ਮੇਰੀ ਸਲਾਮੀ ਮੇਰੇ ਹੱਥ ਤੇ ਧਰ ਮਾਇਆ ਕਾ ਭਾਈ ਹੁਣ ਮੇਰੇ ਕੋਲੇ ਸਲਾਮੀਆਂ ਕਿਹੜੀਆਂ 10 12 ਸਾਲਾਂ ਦੀਆਂ ਮੈਂ ਤਾਂ ਵਰਤਤੀਆਂ ਕਹਿੰਦੀ ਫੇਰ ਉਹਦੇ ਮੁੰਡੇ ਵਾਲੀ ਤੂੰ ਘਰੇ ਵਰਤੀ ਆਪਣੇ ਇਕੱਠ ਕਰ ਦੇ ਨੇ ਹਾਂ ਲੈ ਆ ਤਾਂ ਮੋੜਿਆ ਨਹੀਂ ਸੂਟ ਅੱਛਾ ਮੋੜਿਆ ਨਹੀਂ ਤੇ ਆ ਪੈਂਟ ਸ਼ਰਟ ਹੈਗੀ ਹਾਂ ਚਾਲ ਪੈਂਟ ਲੈ ਪੈਣੀ ਆ ਲਿਆਂਦੀਆਂ ਪਜੇਬਾਂ ਮਹ ਕਹਿੰਦੇ ਉਹ ਪੈ ਰੰਗ ਪਤਲੀਆਂ ਪਤਲੀਆਂ ਤਾਂ ਹਰੇਕ ਪਾਈ ਫਿਰਦਾ ਮੈਂ ਤਾਂ ਆਪਦੀ ਨੂੰ ਨੂੰ ਪਜੇਬਾਂ ਲੈ ਕੇ ਜਾਊਂਗੀ ਲੈ ਹਾਂ ਬਲਾਈ ਭਾਰੀ ਆ ਹਨਾ ਹਾਂ ਉਹਦੇ ਹਰਪ੍ਰੀਤ ਦੀਆਂ ਤਾਂ ਮਾੜੀਆਂ ਮਾੜੀਆਂ ਸੀ ਐਂ ਆਖੂਗੀ ਵੀ ਇਹਦੀ ਨੂੰ ਦੀਆਂ ਤਾਂ ਕਿੰਨੀਆਂ ਭਾਰੀ ਨੇ ਤੇ ਮੇਰੇ ਤਾਂ ਜਮੀ ਧਾਗੇ ਜੇ ਸੀ ਚਲ ਕਹੀ ਜਾਵੇ ਭੈਣੇ ਉਦੋਂ ਤੇਰੀ ਮਰਜ਼ੀ ਸੀ ਤੂੰ ਕਿਹੋ ਜਿਹੀਆਂ ਲਿਆਉਂਦੀ ਹੁਣ ਮੈਂ ਆਪਦੀ ਮਰਜ਼ੀ ਦੀਆਂ ਆਪਦੀ ਨੂੰ ਦੀਆਂ ਆਪਦੀ ਮਰਜ਼ੀ ਦੀਆਂ ਲੈ ਆਈਆਂਗੀ ਨਹੀਂ ਭੈਣੇ ਹੁਣ ਰਵਾਜ ਹੀ ਇਹਨਾਂ ਦਾ ਹੁਣ ਬਾਲਾ ਚੱਲਿਆ ਪਹਿਲਾਂ ਨਹੀਂ ਸੀ ਪਾਉਂਦੇ ਹੁਣ ਹੌਲੀਆਂ ਹੌਲੀਆਂ ਪਾਉਂਦੀਆਂ ਸੀ ਹਾਂ ਅੱਗੇ ਨਹੀਂ ਸੀ ਉਹ ਕਰਦੇ ਕਹਿੰਦੇ ਅੱਗੇ ਤਾਂ ਪਤਲੀਆਂ ਹੁੰਦੀਆਂ ਤੇ ਆ ਇਹਦੀ ਮਾਂ ਦੇ ਹੈਗੇ ਮੈਨੂੰ ਉਹਦੀ ਦੇ ਤੇ ਆ ਦੇ ਪਿਓ ਦੇ ਆ ਹਾਂ ਵੀਰ ਤਾਂ ਬਥੇਰੇ ਸੋਹਣੇ ਹਾਂ ਆ ਦੋਨੇ ਆ ਕੇ ਕਹਿੰਦੇ ਬਹੂ ਦੇ ਦੋਨੇ ਸੁਣ ਜਿਹੜਾ ਉਹ ਮੇਰਾ ਮੋੜਿਆ ਨਹੀਂ ਤੇ ਉਹ ਜੀ ਸਾਲੀ ਨੂੰ ਲਾ ਦਿਆਗੇ ਹਾਂ ਚਲ ਉਹ ਭਾਈ ਲਾ ਦੀ ਚਲ ਕਿੰਨੇ ਕੁਛ ਆਗਾ ਹਾਂ ਸੋਹਣੇ ਹਾਂ ਬਲਾਈ ਸੋਹਣੇ ਨੇ ਚਲ ਭੈਣੇ ਵਿੱਚੀ ਪਾ ਦੇ ਲੈ ਮੈਂ ਧਰਿਆ ਮੈਂ ਲਕੋ ਕੇ ਨਹੀਂ ਫੇਰ ਆਈ ਨਹੀਂ ਪਤਾ ਕਿਹੜੇ ਵੇ ਕੇਸ ਫੇਰ ਛੇੜ ਲੂਗੀ ਹੁਣ ਹੈ ਹੀ ਨਹੀਂ ਕਿ ਧਾਰਾ ਡੋਕੇ ਕੱਢ ਰਹੀ ਹੂੰ ਮੈਨੂੰ ਤਾਂ ਲੱਗਦਾ ਕੁਛ ਨਾ ਉਹੀ ਗੱਲ ਮੈਂ ਗੁੱਜੇ ਮਾਈ ਉਹ ਉਹਦੀ ਸਰਗੀ ਲੈ ਕੇ ਜਾਂਦੀ ਹੁਣ ਇੰਨਾ ਕਾਹਨੂੰ ਮੇਰੇ ਨਾਲ ਕਲੇਸ਼ ਕਰਦੀ ਉਦੋਂ ਮੈਂ ਵੀ ਕਾਵਲੀ ਰਹਿ ਗਈ ਮੈਂ ਵੀ ਲੈ ਕੇ ਨਾ ਗਈ ਫਿਰ ਮੈਂ ਦੇਖ ਮੈਂ ਤਾਂ ਤੈਨੂੰ ਹਟਾਇਆ ਨਹੀਂ ਸੀ ਹਨਾ ਤੂੰ ਲੈ ਜਾਂਦੀ ਉਹ ਤਾਂ ਤੇਰੀ ਮਰਜ਼ੀ ਸੀਗੀ ਮੈਂ ਤਾਂ ਕੌਣ ਸੀ ਦੇਖੋ ਉਹ ਹਟਾਉਣ ਵਾਲੀ ਕਹਿੰਦੇ ਵੀ ਮੈਂ ਤੈਨੂੰ ਹਟਾ ਦਿੰਦੀ ਦੇਖ ਉਹ ਤੇਰਾ ਇੰਨਾ ਕੁਛ ਤਾਂ ਰਵਾਜ ਹੀ ਨਹੀਂ ਸੀ ਮੈਂ ਖਰਾਬ ਹੀ ਪਤਾ ਨਹੀਂ ਦਿੰਦੀ ਮੈਂ ਕੀ ਕਰਾਂ ਉਦੋਂ ਇੰਨਾ ਰਵਾਜ ਨਹੀਂ ਸੀ ਆ ਹੁਣ ਨਵੀਆਂ ਗੁੱਡੀਆਂ ਤੇ ਨਵੇਂ ਪਟੋਲੇ ਹੁਣ ਚੱਲੇ ਨੇ ਹੁਣ ਚੱਲ ਰਹੇ ਨੇ ਉਹਦੇ ਪਾਸਿਆਂ ਦੇ ਘਰ ਤੇ ਫਿਰ ਆਪਾਂ ਕੱਲ ਨੂੰ ਰਲਾ ਲਾਂਗੇ ਤੇ ਮੈਨੂੰ ਉਹ ਦੇਵੇਂਗੀ ਕਿਉਂ ਜੇ ਮੈਂ ਜੱਕੂ ਦਾ ਮੇਰੇ ਨਾਲ ਲੜਾਈ ਪਾ ਲੂ 2 ਕਿਲੋ ਸਮਾਨ ਲੈ ਆਈ ਨਾ ਕੋਈ ਨਾ ਕਿਉਂ ਵੀ ਤੈਨੂੰ ਫਿਰ ਤਾਂ ਦੇਵਾਂਗੀ ਹੁਣ ਫਿਰ ਲਾਉਣਾ ਤਾਂ ਹੁਣ ਹੈਗਾ ਹੀ ਆ 1200 ਦਾ ਸਮਾਨ ਦਿੱਤਾ ਲੈ 2 ਕਿਲੋ ਕਿਉਂ ਦਾ ਹੋਰ ਹੋਰ ਚਲ ਕੁਛ ਨਹੀਂ ਹੁੰਦਾ ਚੱਲ ਭਾਈ ਕਿਹੜਾ ਹੁਣ ਫੜਾਈ ਚੱਲ ਫਿਰ ਇੰਨੇ ਵਿਆਹ ਤੇ ਗੱਲ ਰਹੀ ਜੂ ਹੋਰ ਚੱਲ ਮੈਂ ਕਿਹੜਾ ਸਾਹਮਣੇ ਫਿਰ ਆ ਗਈ ਫਿਰ ਨਾ ਕਰੇ ਇਸ ਕਰੇ ਨਹੀਂ ਮੈਂ ਕਿਹਾ ਮਾਰਾ ਮੋਟਾ ਜੇ ਤੂੰ ਦਿਖਾ ਦਿੰਦੀ ਉਹਨੂੰ ਫਿਰ ਕਿਤੇ ਆਇਆ ਨਾ ਕਹਿਦੇ ਵੀ ਆਪਾਂ ਨੂੰ ਦਿਖਾਇਆ ਨਹੀਂ ਹੱਥ ਨਾ ਨਾ ਮੈਂ ਹੀ ਨਹੀਂ ਦਿਖਾਉਂਦੀ ਮੇਰੇ ਨਾਲ ਕਰੇ ਇਸ ਕਰੂਗੀ ਮੈਂ ਤਾਂ ਆਪਦਾ ਅੰਦਰ ਧਰ ਦੇਵਾਂਗੀ ਜਿੱਦਾਂ ਲਿਆਵਾਂਗਾ ਉਹ ਤੇ ਆਣ ਗਵਾਂਢ ਦੇ ਨੂੰ ਇੱਕ ਦਿਨ ਦਿਖਾਵਾਂਗਾ ਉਹਦੇ ਨਾਲ ਦੇਖ ਲੂਗੀ ਲੈ ਬੂਮਾ ਮਰ ਜਾ ਮੈਂ ਤਾਂ ਆਦੀ ਸੀ ਧਰ ਦੂੰਗੀ ਤਾਂ ਆ ਗਈ ਮੂਹਰੇ ਚੱਲ ਹੁਣ ਤਾਂ ਕਹਿਣਾ ਹੀ ਪੂ ਦੇਖ ਲੈ ਲੈ ਆਏ ਹਰਪ੍ਰੀਤ ਦੇਖ ਲੈ ਨਹੀਂ ਕਾਹਨੂੰ ਕਹਿਣਾ ਨਹੀਂ ਦੇਖ ਲੈ ਤੇਰੇ ਅੰਦਰ ਲਕੋਈ ਆਂਦੀ ਜਿੰਦਾ ਜੁੰਦਾ ਲਾ ਜਾਂਦੀ ਅੰਦਰ ਨਾ ਜਿੰਦਾ ਕਾਹਨੂੰ ਜੇ ਤੂੰ ਨਾਮ ਦੀ ਮੰਗ ਰੱਖਿਆ ਨਾ ਦੇਖ ਲਈ ਫਿਰ ਤਾਂ ਲਾ ਦਿੰਦੀ ਹੁਣ ਕਿੱਥੋਂ ਲਾ ਦੂੰ ਜਿੰਦਾ ਹੁਣ ਆਹੋ ਆਹੋ ਹੁਣ ਬਾਲੀ ਮੈਨੂੰ ਲੱਗਦਾ ਤੇਰੇ ਕੋਲ ਬਾਲੀ ਜ਼ਿਆਦੇ ਪੈਸੇ ਸੀ ਬਾਲੀ ਦੋ ਝੋਲੇ ਭਰੀ ਫਿਰਦੀ ਐ ਮੇਰੇ ਕੋਲ ਸਲਾਮੀਆਂ ਵਾਲੇ ਪੈਸੇ ਸੀ ਭਾਈ ਹੋਰ ਕੋਈ ਵਾਹੇ ਕਿਹੜੇ ਸੀ ਹੋਰ ਕੀ ਮੈਨੂੰ ਦੇ ਕੇ ਦੋਰਾ ਸੀ ਤੁਸੀਂ ਅੱਛਾ ਤੂੰ ਤਾਂ ਸਲਾਮੀਆਂ ਆਡ ਰੱਖੀ ਬੈਠੀ ਸੀ ਤੇ ਸਾਡੇ ਨਾਲ ਸਲਾਮੀਆਂ ਤੇਰੇ ਨਾਲ ਸਲਾਮੀਆਂ ਤੇਰੇ ਸੱਸ ਨੂੰ ਬੁੱਸ ਮੈਂ ਮੇਰੀ ਸੱਸ ਨੇ ਘਰੇ ਲਾਈਆਂ ਘਰੇ ਚਲਾਈਆਂ ਮੈਨੂੰ ਤਾਂ ਸਾਲ ਚਾਹੀਦਾ ਸਲਾਮੀਆਂ ਦਾ ਸਲਾਮੀਆਂ ਚਾਹੀਦੀਆਂ ਤੇਰੇ ਸੱਸ ਨੂੰ ਪੁੱਛ ਸਲਾਮੀਆਂ ਦਾ ਸਲਾਮੀਆਂ ਨਾ ਕੇਸ ਨਾ ਕਰ ਦੇਖਣੇ ਦੇਖ ਨਹੀਂ ਦੇਖਣੇ ਤੇਰੀ ਮਰਜ਼ੀ ਆ ਦੇਖੀ ਐ ਆ ਸੁਣਦੇ ਨਹੀਂ ਆ ਮੋੜਿਆ ਨਹੀਂ ਦਾ ਮੋੜੇ ਕਿਉਂ ਮੋੜੇ ਤਾਂ ਫੇਰ ਜੇ ਕਿਤੇ ਪਹਿਲਾਂ ਵਾ ਲਿਆਂਦਾ ਵੇ ਹੁਣ ਲਿਆ ਕੇ ਧਰਿਆ ਸੀ ਹੁਣ ਕਾਹਨੂੰ ਮੋੜੇ ਕੋਈ ਆ ਪੰਜੀਰੀ ਦਾ ਸਮਾਨ ਆ ਆ ਜਾਵੇ ਮੈਂ ਕੀ ਮਾਰਦੀ ਐ ਪੰਜੀਰੀ ਦੇ ਸਮਾਨ ਦਾ ਆ ਚਲਾ ਚਲਾ ਕੇ ਮਾਰਦੀ ਐ ਦੇਖ ਲਾ ਜੇ ਢਿੱਡੋ ਨਹਿਰਾ ਜੀ ਉਤਲੇ ਮਨ ਦਾ ਕਹਿੰਦੇ ਪਿਆਰ ਨਾ ਧਰਦੇ ਨਾ ਚਲਾ ਕੇ ਤਾਂ ਨਾ ਮਾਰ ਮੇਰੇ ਸਾਹਮਣੇ ਆ ਕਹਿੰਦੇ ਸੱਸ ਦੇ ਭਾਈ ਉਹਦੀ ਦੇ ਅੱਛਾ ਬੇਬੇ ਇਧਰ ਆ ਨਹੀਂ ਉਰੀਆ ਨਾ ਮੈਨੂੰ ਤਾਂ ਮੇਰੀ ਮਾਂ ਨੂੰ ਤਾਂ ਮੇਰੇ ਮੁੰਡੇ ਵੇਲੇ ਵੀ ਨਹੀਂ ਲੈ ਕੇ ਗਈ ਪੰਜੀਰੀ ਚ ਅਤੇ ਮਾਮਾ ਦਾ ਛੂਟ ਨਹੀਂ ਹੁੰਦਾ ਉਹਦੀ ਮਾਂ ਦਾ ਸਰਗੀ ਵਾਲੀ ਹੱਕ ਹੋ ਗਿਆ ਫਿਰ ਉਹਦੀ ਤੇਰੀ ਸੱਸ ਲੈ ਜਾਂਦੇ ਮੈਂ ਕਿਹੜਾ ਹਟਾਈ ਸੀ ਦਵਾ ਦਾਂ ਦੀ ਫਿਰ ਤੂੰ ਮੈਂ ਕਿਹੜਾ ਹਟਾਈ ਨਹੀਂ ਸੀ ਤੇਰੀ ਸੱਸ ਮੈਨੂੰ ਕਿਹੜਾ ਪੁੱਛ ਕਰ ਗਈ ਗਈ ਸੀ ਮੇਰਾ ਹਟਾਈ ਗਈ ਹੈ ਹੋਰ ਵੀ ਹੋਵੇ ਤੇ ਨਾਲ ਕੁਛ ਆਹ ਕਹਿੰਦੇ ਮੇਰੇ ਨੂੰਹ ਦੇ ਦੋ ਨੇ ਸੂਟ ਉਹ ਲਾ ਦੂੰਗੀ ਕਹਿੰਦੇ ਉਹਦੇ ਭੈਣ ਨੂੰ ਆਹ ਸੀ ਤੇ ਆਹ ਉਹਦੇ ਪਿਓ ਦਾ ਪਜਾਮਾ ਕੁੜਤਾ ਬੇਬੇ ਇਹ ਤਾਂ ਪਿਓ ਦੇ ਮਾਂ ਦੇ ਕੁੜਤੇ ਪਜਾਮੇ ਵੀ ਚੱਕੀ ਫਿਰਦੀ ਐ ਤੇ ਮੇਰੇ ਵੇਲੇ ਤੂੰ ਕਹਿੰਦਾ ਸੀ ਸਾਡੇ ਤਾਂ ਕੋਈ ਰਿਵਾਜ ਨਹੀਂ ਸਾਡੇ ਤਾਂ ਮਾਮਾ ਨੂੰ ਛੂਟ ਦਿੰਦੇ ਨਹੀਂ ਫਿਰ ਪੁੱਤਾਂ ਦਾ ਰਿਵਾਜ ਹੈ ਹੀ ਨਹੀਂ ਸੀ ਰਿਵਾਜ ਤਾਂ ਹੁਣੀ ਚੱਲੇ ਨੇ ਮਾਮਾ ਨੂੰ ਦੇਣ ਨੂੰ ਤਾਂ ਪਿਓਾਂ ਦੇ ਦੇਣ ਨੂੰ ਤਾਂ ਕੁੜਤੇ ਠੀਕ ਐ ਸਾਡੇ ਵੇਲੇ ਤਾਂ ਖੁਸ਼ੀ ਨਹੀਂ ਸੀ ਐ ਕਰ ਮਾਂ ਤੇ ਤੋਂ ਤਾਂ ਮੈਂ ਲਜਾਈ ਜਾਵੇ ਆ ਦੋ ਛੂਟ ਲੈਂਦੇ ਐ ਆ ਚੱਕ ਇੱਕ ਛੂਟ ਤੂੰ ਰੱਖ ਲੈ ਤੇ ਮੈਨੂੰ ਦੇ ਦੇ ਆਏ ਕਿ ਮੇਰੇ ਦੇ ਨਾ ਸੁਣ ਮੈਂ ਆ ਵੀ ਉਹਦੇ ਲਈ ਆ ਤੇ ਇੱਕ ਤਾਂ ਦੇਣੀ ਪਊ ਜਾਂ ਤਾਂ ਮੈਂ ਸਲਾਮੀਆਂ ਵਾਲੇ ਪੈਸੇ ਦੇ ਤੇ ਜਾਂ ਤੂੰ ਵੀ ਦਿਖਾ ਟੋਮਕੀ ਕਰਾ ਕੇ ਲੈ ਲੈ ਆ ਮੈਂ ਕਿ ਡਰਦੀ ਆ ਤੇ ਇੱਥੇ ਦਿਖਾਉਂਗੀ ਦਿਖਾ ਕੇ ਲਈ ਆਉਂਗੀ ਚੋਰੀਆਂ ਨੇ ਲਿਆਂਦੀ ਮੈਂ
पूरे को गुरुआंगा ना मेनू तू मारे मारे तागे पाते ओ तो पुतो हजी रिवाज हुंदा सब हरेक चीज दी उधर हरेक चीज दी आड़ी पे बनाती है इसको बोले इतना तरह बांधी है दी है मेनू ना इतना हजी ना पैरां ना तरह के लेने नाले मेनू एक छूट चाहिदा है ना जो मैं दोने देन दिंदी नहीं मैं तन्नू दसा ते नहीं मेनू ले रे दो छूट मेनू तो यही चीज चाहिदी है करती तू ओही गल पवाता ता कलेश घरे पवा लिया ना मैं तेनू आख्या सी भी ना दिखाई जे तू अंदर लेके वर जांदी आपा अद्धा समान ही दस दियां ओनू अद्धा कित्थों दस दियां मैं ता हजे पौड़ियां चढ़दी सी इधर आउंदी सी कि कहने धार कढ़न गई सी धार लम्मा सचोई ओही गल फिर देख ला फिर ओदा हुणे मैनू की कुछ कह के गई है तेरे सामने मैं की करा मैं ता पता नहीं धार चुक ले इकना बाल्टी वो ते सिटे मेरे ता मूरे आ गई कहने फिर मैनू कहना पिया देख ला देखया कि ओने कहने सीधे हाथ ना चला चला मारे देखदी रे होर आदा मैनू पता ही है पैरां नाल भी चला के मारियां कहनी मेरे ता जमी धागे ने ਤੇ ਧਾਗੇ ਨੇ ਬਣਵਾਏ ਜੋ ਤੂੰ ਕਰਾਇਆ ਮੈਂ ਕਿਹੜਾ ਤੈਨੂੰ ਆਖਿਆ ਸੀ ਵੀ ਤੂੰ ਹੋਊਗਾ ਕਰਾ ਲਓ ਤਾਂ ਤੂੰ ਆਪਦੀ ਮਰਜ਼ੀ ਨਾਲ ਕਰਾਈਆਂ ਸੀ ਮੈਂ ਆਪਦੀ ਮਰਜ਼ੀ ਨਾਲ ਕਰਾ ਲਈ ਇਹ ਕਲੇਸ਼ ਕਿਉਂ ਪਾਉਂਦੀ ਹੈ ਤੇਰੀ ਨੂੰ ਮੇਰੇ ਤੇ ਕਲੇ ਤਾਂ ਪਰ ਇਹੀ ਗੱਲ ਮੰਗੂ ਫਿਰ ਹੁਣ ਸ਼ਰੀਕੇ ਸ਼ਰੀਕ ਫਿਰ ਉਹ ਕਰਦਾ ਹੀ ਹੁੰਦਾ ਸ਼ਰੀਕਾ ਜਰਾ ਨਿਸ਼ਾਨੀ ਦੀ ਕਿੱਥੇ ਬਣਦੀ ਹੁੰਦੀ ਹੈ ਕਰੀ ਜਾਵੇ ਬੇਨੇ ਕਹਿੰਦੇ ਜਿਹੜਾ ਕੁਛ ਕਰਨਾਗਾ ਮੈਂ ਤਾਂ ਆਪਦੀ ਨੂੰ ਨਾ ਨਿਜਕਰੀ ਦੇਖਿਆ ਤੂੰ ਆਪਦੀ ਨੂੰ ਨਾ ਬਣੀ ਨਮੇੜ ਤੇ ਨਹੀਂ ਇਸ ਤਾਂ ਆਪਦੀਆਂ ਦੋ ਵਾਟੀਆਂ ਤੇ ਖੇਤੀ ਅੱਡ ਕਰਾਵਾਂਗੇ ਕੱਲੀਆਂ ਵਾਟੀਆਂ ਨਹੀਂ ਕਰਦੇ ਫਿਰ ਅਸੀਂ ਆਪਦੀ ਖੇਤੀ ਵੀ ਅੱਡ ਕਰਾਂਗੇ ਆਈ ਨਹੀਂ ਵੀ ਇਹਨੂੰ ਮੈਂ ਲੈ ਕੇ ਢੋਲਾ ਵਰ ਜਾ ਅੰਦਰ ਵੀ ਅੱਧਾ ਸਮਾਨ ਹੀ ਦਿਖਾਵਾਂ ਇਹ ਤਾਂ ਆਪ ਮੈਨੂੰ ਗਾਲਾਂ ਦਵਾਉਣ ਨੂੰ ਰਹਿੰਦੀ ਹੈਗੀ ਨਾ ਤਾਂ ਮੁੰਡੇ ਨਾਲ ਲੜੂਗੀ ਨਾਲੇ ਹੁਣ ਮੇਰੇ ਨਾਲ ਲੜੂਗੀ ਮੈਂ ਕੀ ਨਾਲ ਮੈਂ ਆਖਾਂ ਮੈਂ ਤਾਂ ਮਖ ਬੋਸ਼ਕ ਦੇ ਨੇ ਲਕੋਇਆ ਛੇਤੀ ਇੱਥੇ ਲੈ ਕੇ ਬਹਿ ਗਈ ਇਹ ਵੀ ਜੱਟ ਦੇ ਨੇ ਦਿਖਾਉਣ ਬਹਿ ਗਈ ਹੁੱਬ ਕੇ ਉਹਨੂੰ ਕੁਦੇ ਟੀਵਾ ਸੋ ਵੀ ਉਧਰ ਧਾਰ ਚੋਂ ਦੀ ਸੋ ਮੈਂ ਨਹੀਂ ਮਿਲੀ ਤੇ ਉਹਦੀ ਆ ਗਈ ਲੈ ਕੇ ਬਾਲਟੀ ਜੇ ਮੈਂ ਮਿਲ ਪੈਂਦੀ ਫਿਰ ਪਤਾ ਨਹੀਂ ਉਹਨੂੰ ਚਿੜੀ ਲੱਗ ਜਾਂਦਾ ਉਹ ਵੀ ਨਹੀਂ ਪਰਤਿਆਈ ਮਿਲੀ ਮੈਂ ਆ ਡਿੱਗ ਪਿਆ ਘਰੇ ਕਲੇਸ਼ ਦੁਬਾਰੇ ਅੱਗ ਡਿੱਗ ਪਈ ਲੈ ਪੈਰਾਂ ਵਾਲੀਆਂ ਹੁਣ ਕੱਲ ਲਿਆਈ ਐਡੀਆਂ ਐਡੀਆਂ ਭਾਰੀ ਹੁਣ ਆਈ ਨੀ ਪਤਾ ਵੀ ਕਿੱਥੇ ਧਰੀਆਂ ਹੋਣਗੀਆਂ ਐਡਾ ਵੱਡਾ ਕਮਰਾ ਗਾ ਜੇ ਤਾਂ ਹੁਣ ਮੈਨੂੰ ਆਏ ਹੋਵੇ ਵੀ ਮੈਂ ਮੰਗਦੀ ਆ ਉਹ ਤੋਂ ਫੇਰ ਤਾਂ ਉਹ ਮੈਨੂੰ ਆ ਤਾਂ ਕਿਉਂ ਦਿੰਦੀ ਆ ਸਿੱਧੇ ਮੱਥੇ ਤਾਂ ਤੇ ਮੈਂ ਭਾਲਦੀ ਆ ਭਾਲੇ ਤਾਂ ਮੈਨੂੰ ਉੱਥੇ ਆ ਜਾਣੀਆਂ ਪਰ ਮੈਨੂੰ ਹੁਣ ਆਈ ਨੀ ਪਤਾ ਵੀ ਪੇਟੀ ਚ ਧਰੀਆਂ ਹੋਣਗੀਆਂ ਕਨਵਾਰੀ ਚ ਧਰੀਆਂ ਹੋਣਗੀਆਂ ਕਿਤੇ ਊ ਹੋਰ ਕਿਤੇ ਧਰੀਆਂ ਹੋਣਗੀਆਂ ਟਰੰਕ ਚ ਹੁਣ ਕੀ ਪਤਾ ਕਿੱਥੇ ਧਰੀਆਂ ਹੋਣਗੀਆਂ ਜੇ ਮੈਨੂੰ ਉੱਥੇ ਆ ਜਾਣ ਤਾਂ ਹਰਪ੍ਰੀਤ ਦੇ ਨਾਲ ਦੀਆਂ ਨੇ ਦੋ ਜੋੜੇ ਕਰਾਈ ਸੀ ਮੈਂ ਉਹਦੇ ਵਿਆਹ ਵੇਲੇ ਵਧੀਆ ਚੈਨਾ ਜੀਆਂ ਨੇ ਫਿਰ ਤਾਂ ਮੈਂ ਉਹਨੂੰ ਉਹ ਦੇ ਦੂੰਗੀ ਤੇ ਉਹ ਪਾ ਜਾਊਗੀ ਇਹ ਭਾਰੀ ਪਾ ਜਾਊਗੀ ਵਿਆਹ ਵੇਲੇ ਭਾਲਦੀਆਂ ਜਿੱਥੇ ਆ ਜਾਣਗੀਆਂ ਫਿਰ ਤਾਂ ਮੈਂ ਉਹਨੂੰ ਹੌਲੀਆਂ ਹੌਲੀਆਂ ਦੇ ਦੂੰਗੀ ਉਹੀ ਪਾ ਜਾਊਗੀ ਆ ਪਈਆਂ ਨੇ ਥਿਆ ਤਾਂ ਗਈਆਂ ਜੇ ਹੁਣ ਫਿਰ ਮੈਂ ਇੱਥੋਂ ਮੰਗਣ ਲੱਗੀ ਮੈਂ ਤਾਂ ਕਹਿ ਦੂੰ ਵੀ ਤੂੰ ਮੈਨੂੰ ਕੀ ਸਮਾਈਆਂ ਨੇ ਤੂੰ ਤਾਂ ਆ ਕੇ ਮਾਨਸਾ ਤੋਂ ਆਪ ਹੀ ਸਾਂਭੀਆਂ ਨੇ ਕੋਈ ਮੈਨੂੰ ਤੂੰ ਲੀੜਾ ਕੱਪੜਾ ਨਹੀਂ ਸਮਾਇਆ ਕੋਈ ਮੈਨੂੰ ਪੈਰਾਂ ਵਾਲੀਆਂ ਨਹੀਂ ਸਮਾਈਆਂ ਮੇਰੀ ਕਿਹੜਾ ਜ਼ਿੰਮੇਦਾਰੀ ਸੀ ਵੀ ਤੂੰ ਮੈਨੂੰ ਸਮਾਈਆਂ ਸੀ ਆਪੇ ਚੱਲ ਮੈਂ ਤਾਂ ਹੁਣ ਸਾਂਭਦੀ ਆ ਤੇ ਆਪੇ ਹੁਣ ਵਿਆਹ ਵੇਲੇ ਪਾ ਦਿਆਂਗੇ ਇਹ ਤੇ ਹੁਣ ਉਹ ਹੌਲੀਆਂ ਹੌਲੀਆਂ ਪਾ ਜਾਊਗੀ ਆਪਦੀ ਨੂੰ ਵਧੀਆ ਚੈਨਾ ਜੀਆਂ ਨੇ ਲੈ ਮੈਂ ਤਾਂ ਇੱਥੇ ਆਰਾਮ ਕਰ ਲੈਣੀ ਆ ਦਾ ਮੰਜਾ ਡਾ ਕੇ ਮੈਂ ਤਾਂ ਉਹਨਾਂ ਦੇ ਵਿੱਚ ਹੀ ਨਹੀਂ ਵੜਦੀ ਜਾ ਕੇ ਮੇਰੇ ਕਿਹੜਾ ਸੁਣਦੀਆਂ ਮੇਰੀ ਕਿਹੜਾ ਚੱਲਦੀ ਆ ਇਸ ਘਰ ਚ ਜਿਵੇਂ ਉਹ ਮਰਜ਼ੀਆਂ ਕਰਨ ਲੱਗ ਗਿਆ ਮੈਂ ਤਾਂ ਆਪ ਹੁਣ ਆਪਦੀ ਮਰਜ਼ੀ ਕਰਿਆ ਕਰੂੰਗੀ ਕੋਈ ਗੱਲ ਨਹੀਂ ਦੇਖਦੇ ਜਾਇਓ ਤੁਸੀਂ ਵਰਤ ਤਾਂ ਹਜੇ ਪਏ ਆ ਵਰਤਾਂ ਚ ਤਾਂ ਹਲੇ ਦੋ ਦਿਨ ਪਏ ਆ ਵਰਤਾਂ ਦਾ ਤੁਸੀਂ ਸਮਾਨ ਕਰੋ ਤਾਂ ਸਹੀ ਤਿਆਰ ਸਮਾਨ ਤਾਂ ਫੇਰ ਹੀ ਤਿਆਰ ਕਰੋਗੇ ਤੁਹਾਡੇ ਕੋਲੇ ਸਮਾਨ ਹੋਊਗਾ ਤੁਸੀਂ ਦੇਖਦੀਆਂ ਜਾਓ ਮੈਂ ਤੁਹਾਡੇ ਨਾਲ ਕੀ ਕਰਦੀ ਆ ਜਿਹੜੀ ਤੁਸੀਂ ਮੇਰੇ ਨਾਲ ਕਰੀ ਟੱਬਰ ਨੇ ਰਲ ਕੇ ਸਾਰਿਆਂ ਨੇ ਤੰਨਾਂ ਨੇ ਉਹੀ ਗੱਲ ਇੱਕ ਪਾਸੇ ਹੋ ਰਿਹਾ ਤੰਨੇ ਤੇ ਮੈਨੂੰ ਅੱਡ ਕੱਢ ਰੱਖਿਆ ਕੱਲੀ ਜਾਣੀ ਹੈ ਮਿਹਣੇ ਦਿੰਦੇ ਆ ਮੈਨੂੰ ਤੈਨੂੰ ਐਂ ਕਰਤਾ ਤੈਨੂੰ ਬਾਹ ਕਰਤਾ ਹੈ ਆਪ ਐਡੀਆਂ ਐਡੀਆਂ ਹੁਣ ਅੱਠ ਤੋਲਿਆਂ ਦੀਆਂ ਪੈਰਾਂ ਵਾਲੀਆਂ ਚੱਕ ਲਈਆਂ ਐਡੀਆਂ ਭਾਰੀ ਤੇ ਮੇਰੇ ਵੇਲੇ ਦੋ ਤੋਲਿਆਂ ਦੀਆਂ ਪਾ ਕੇ ਚੁੱਪ ਕਰ ਗਏ ਕਿ ਤਾਂ ਸਾਡੇ ਤੱਕ ਇੰਨੀਆਂ ਕੀ ਆਪਾਂ ਤਾਂ ਪਾਉਂਦੇ ਆਪਾਂ ਤਾਂ ਭਾਰੀ ਸਾਡੇ ਤਾਂ ਹੈ ਹੀ ਨਹੀਂ ਰਿਵਾਜ ਨਹੀਂ ਘਰ ਚ ਅਸੀਂ ਤਾਂ ਭਾਰੀ ਕਦੇ ਪੈਰਾਂ ਵਾਲੀ ਨਹੀਂ ਪਾਈਆਂ ਤੇ ਹੁਣ ਉਹਦੇ ਵੇਲੇ ਰਿਵਾਜ ਹੋ ਗਿਆ ਉਹਨੂੰ ਏਡੇ ਏਡੇ ਘੁੰਗਰੂਆਂ ਵਾਲੀਆਂ ਲਿਆ ਤੀਆਂ ਏਡੀਆਂ ਮੋਟੀਆਂ ਤੂੰ ਕੱਲੀ ਕੀ ਬੋਲੀ ਜਾਂਦੀ ਆ ਬੈਠੀ ਨਾ ਕੱਲੀ ਨੂੰ ਹੋਣ ਮੇਰੇ ਨਾਲ ਹੋਰ ਪਿੰਡ ਲੱਗੇ ਬੋਲਣਾ ਕੱਲੀ ਬੋਲਾਂ ਜਦੋਂ ਕੱਲੀ ਤੁਹਾਡੇ ਘਰ ਚ ਮੈਂ ਫਸ ਗਈ ਮੇਰੇ ਪਿਓ ਨੇ ਗਲਤੀ ਕਰੀ ਤੁਹਾਡੇ ਕਰਕੇ ਕੀ ਗਲਤੀ ਕਰੀ ਤੇਰੇ ਪਿਓ ਨੇ ਸਾਡੇ ਨੇ ਤਾਂ ਵਿਚੋਲੇ ਨੇ ਠੱਗੀ ਮਰਵਾਈ ਹੈ ਜਿਹੜੀ ਮਰਵਾਈ ਹੈ ਹੈ ਵਿਚੋਲਾ ਤਾਂ ਕਹਿੰਦਾ ਸੀ ਐ ਕਰਨਗੇ ਬਾਹ ਕਰਨਗੇ ਐ ਜਾਂ ਕੁਛ ਪਾਉਣਗੇ ਮੇਰੇ ਵੇਲੇ ਤਾਂ ਨਾ ਮੇਰੇ ਵੇਲੇ ਤਾਂ ਤੁਹਾਡੇ ਘਰ ਚ ਰਵਾਜ ਹੀ ਬੰਦ ਹੋ ਗਈ ਸੀ ਮੇਰੇ ਵੇਲੇ ਸਰਗੀ ਦਾ ਰਵਾਜ ਵੀ ਬੰਦ ਹੋ ਗਿਆ ਮੇਰੇ ਵੇਲੇ ਪੈਰਾਂ ਵਾਲੀਆਂ ਵੀ ਹੌਲੀਆਂ ਪਾਤੀਆਂ ਮੈਨੂੰ ਬੇਬੇ ਨੇ ਦੋ ਢਾਈ ਤੋਲਿਆਂ ਦੀਆਂ ਕਰਾ ਕੇ ਮੈਂ ਕਿਹਾ ਬੇਬੇ ਘੁੰਗਰੂਆਂ ਵਾਲੀਆਂ ਨਹੀਂ ਕਰਾਈਆਂ ਮੇਰੀਆਂ ਪੈਰਾਂ ਵਾਲੀਆਂ ਕਹਿੰਦੀ ਆਪਣੇ ਤਾਂ ਪੁੱਤ ਘੁੰਗਰੂਆਂ ਵਾਲੀਆਂ ਪਾਉਂਦੇ ਨਹੀਂ ਆਪਣੇ ਤਾਂ ਰਵਾਜ ਨਹੀਂ ਘਰ ਚ ਆਪਣੇ ਤਾਂ ਸਿੰਪਲ ਹੀ ਚੱਲਦੀਆਂ ਤੇ ਹੁਣ ਉਹਦੇ ਵੇਲੇ ਕੱਲ ਦੇਖ ਲਾ ਚਾਚੀ 10 ਤੋਲਿਆਂ ਦੀਆਂ ਕਰਾ ਕੇ ਲਿਆਈਏ ਐਡੀਆਂ ਐਡੀਆਂ ਭਾਰੀ ਘੁੰਗਰੂਆਂ ਵਾਲੀਆਂ ਤੇ ਹੁਣ ਕਿਵੇਂ ਰਵਾਜ ਹੋ ਗਿਆ ਤੁਹਾਡੇ ਘਰ ਚ ਉਹ ਚਾਚੀ ਦਾ ਇੱਕ ਵਿਹਾਰ ਆਇਆ ਉਹੀ ਤੂੰ ਕਰਨੀ ਹੁੰਦੀ ਹੁਣ ਤੂੰ ਕਲੇਸ਼ ਪਾ ਕੇ ਬਹਿ ਗਈ
ਹੁਣ ਤੇਰੇ ਪੁਰਾਣੀਆਂ ਗੱਲਾਂ ਸਾਰੀਆਂ ਯਾਦ ਆ ਗਈਆਂ ਨਾ ਚਾਚੀ ਵੇਲੇ ਵਿਹਾਰ ਨਵੇਂ ਕਿਵੇਂ ਹੋ ਗਏ ਘਰ ਚ ਮੇਰੇ ਵੇਲੇ ਪੁਰਾਣੇ ਕਿਉਂ ਸੀ ਮੇਰੇ ਵੇਲੇ ਤਾਂ ਪਰੰਪਰਾ ਚੱਲਦੀ ਸੀ ਉਹਦੀ ਪਰਿਵਾਰ ਦੀ ਵੀ ਜਿਹੜਾ ਕੁਝ ਸਾਡੇ ਪਰਿਵਾਰ ਚ ਸ਼ੁਰੂ ਤੋਂ ਚੱਲੀ ਹੁੰਦਾ ਬੇਬੇ ਕਹਿੰਦੀ ਮੇਰੀ ਸੱਸ ਨੇ ਵੀ ਮੈਨੂੰ ਇਹ ਜਿਹੀਆਂ ਪਾਈਆਂ ਸੀ ਮੈਂ ਵੀ ਤੈਨੂੰ ਇਹ ਜਿਹੀਆਂ ਪਾਈਆਂ ਗਾਂ ਤੂੰ ਆਪਦੀ ਨੂੰਹ ਨੂੰ ਵੀ ਇਹ ਜਿਹੀਆਂ ਪਾਵਾਂਗੀ ਮੇਰੀ ਤਾਂ ਨੂੰਹ ਤੱਕ ਵਗ ਗਈ ਸੀ ਬੇਬੇ ਵੀ ਤੇਰੀ ਨੂੰਹ ਵੇਲੇ ਵੀ ਹੌਲੀਆਂ ਹੋਣੀਆਂ ਤੇ ਚਾਚੀ ਦੀ ਨੂੰਹ ਵੇਲੇ ਫਿਰ ਭਾਰੀ ਦਰਵਾਜ ਵੀ ਆ ਗਿਆ ਉਹ ਮੇਰੀ ਗੱਲ ਸੁਣ ਲੈ ਤੂੰ ਮੇਰੀ ਚਾਚੀ ਦਾ ਕੋਈ ਕਸੂਰ ਨਹੀਂ ਉਸ ਗੱਲ 'ਚ ਉਹ ਤਾਂ ਮੇਰੀ ਮਾਂ ਦਾ ਕਸੂਰ ਹੈ ਜਿਹਨੇ ਤੈਨੂੰ ਜਿਹਨੇ ਪਾਈਆਂ ਉਹ ਤਾਂ ਮੁਜਕਰੀ ਪਾਈ ਜਾਂਦੀ ਸੀ ਜਿਵੇਂ ਇਹਦੀ ਚੱਲੀ ਜਾਂਦਾ ਸੀ ਕੰਮ ਦੱਸ ਫਿਰ ਉਹਦੇ ਕੀ ਸਾਰੇ ਐ ਮੇਰੀ ਚਾਚੀ ਨੂੰ ਵੀ ਕਹਿਣਾ ਚਾਚੀ ਨੂੰ ਵੀ ਕਹਿ ਦਿਓ ਵੀ ਜਿਵੇਂ ਆਪਣੇ ਘਰ ਚ ਰਿਵਾਜ ਚੱਲਦਾ ਜਿਵੇਂ ਆਪਣੇ ਘਰ ਦੇ ਰਿਵਾਜ ਨੂੰ ਉਹੀ ਰੀਤੀ ਰਿਵਾਜ ਰੱਖ ਰਿਵਾਜ ਬਦਲਣ ਕਿਉਂ ਬਦਲਦੀ ਐ ਚਾਚੀ ਕਾਹਤੋਂ ਬਦਲਦੀ ਐ ਉਹ ਮੇਰੀ ਗੱਲ ਸੁਣ ਲੈ ਤੂੰ ਚਾਚੀ ਤਾਂ ਆਪਣੇ ਸਾਰਿਆਂ ਨਾਲੋਂ ਸਿਆਣੀ ਐ ਆਪਣਾ ਘਰ ਉਹੀ ਬੰਨੀ ਬੈਠੀ ਐ ਬੇਬੇ ਤੈਨੂੰ ਪਤਾ ਹੀ ਐ ਉਹ ਤਾਂ ਭੋਲੀ ਭਾਲੀ ਐ ਬੰਨੀ ਕਾਪੀ ਬੈਠੀ ਐ ਬੰਨੀ ਤਾਂ ਪਹਿਲਾਂ ਬੈਠੀ ਸੀ ਜਦੋਂ ਕੋਈ ਉਹੀ ਗੱਲ ਕਿਤੇ ਲਾਉਣਾ ਨਹੀਂ ਸੀ ਉਹਨੇ 2 ਰੁਪਏ ਹੁਣ ਜਦੋਂ ਲਾਉਣ ਲੱਗ ਗਈ ਨਾ ਹੁਣ ਤਾਂ ਫੱਟੇ ਚੱਕਦੀ ਐ ਚਾਚੀ ਦੁੱਗਣਾ ਖਰਚਾ ਕੱਢਦੀ ਐ ਤੂੰ ਤਾਂ ਹੁਣ ਲੜਾਈ ਕਰੀ ਜਾਨੀ ਐ ਮੈਨੂੰ ਤਾਂ ਇਸ ਗੱਲ ਦਾ ਡਰ ਐ ਕਿਤੇ ਆਪਣੀਆਂ ਬਾਟੀਆਂ ਨੱਡ ਹੋ ਜਾਣ ਦੇਖ ਬਾਟੀਆਂ ਤਾਂ ਤੇਰੀਆਂ ਹੁਣ ਅੱਡ ਹੋ ਕੇ ਰਹਿਣੀਆਂ ਬਾਟੀਆਂ ਤਾਂ ਬਾਹਲਾ ਚਿਰ ਤੇਰੀਆਂ ਇਕੱਠੀਆਂ ਰਹਿੰਦੀਆਂ ਨਹੀਂ ਮੈਂ ਤੈਨੂੰ ਦੱਸਾਂ ਮੈਂ ਤੋਂ ਲੈ ਕੇ ਲੈ ਲਾਂ ਕੱਲ ਨੂੰ ਉਹਦੀ ਨੂੰਹ ਆ ਗਈ ਉਹਦੀ ਨੂੰਹ ਉਹ ਤੋਂ ਨਾ ਵੀ ਚੱਕਵੀਂ ਹੋਊਗੀ ਉਹ ਉਦੋਂ ਵੀ ਤੇਰੀ ਚੀਜ਼ਾਂ ਭਾਲੂਗੀ ਆਖੂਗੀ ਸਾਡੇ ਤਾਰ ਆ ਜਾ ਸਾਡੇ ਤੌਰ ਆ ਜਾ ਜਦੋਂ ਅੱਜ ਹੀ ਉਹਨੇ ਕਹਿਤਾ ਵੀ ਸਾਡੇ ਤਾਂ ਸਰਗੀ ਦਾ ਰਵਾਜ ਦੇ ਕੇ ਜਾਓ ਜਰਕ ਦੇ ਨੇ ਚਾਚੀ ਉਹਦੇ ਮਗਰ ਲੱਗ ਗਈ ਤੇ ਮੇਰੇ ਵੇੜੇ ਬੇਬੇ ਮੇਰੇ ਕਹਿਣਾ ਲੱਗੀ ਉਹ ਤੂੰ ਤਾਂ ਕਹੀ ਜਾਨੀ ਐ ਨਾ ਤਾਂ ਸੋਥੋ ਕਬੀਲਦਾਰੀ ਚੱਲਣੀ ਐ ਨਾ ਚੱਲਣੀ ਐ ਮੈਥੋਂ ਇਹ ਤਾਂ ਚਾਚੀ ਐ ਜਿਹੜੀ ਚਲਾਈ ਜਾਂਦੀ ਐ ਅੱਡ ਹੋ ਕੇ ਆਪਾਂ ਦੱਸ ਕੀ ਕਰਾਂਗੇ ਨਾ ਕਬੀਲਦਾਰੀ ਨੂੰ ਆਪਾਂ ਕੀ ਕਬੀਲਦਾਰੀ ਆਪਾਂ ਤਾਂ ਕੁਝ ਖਾਣ ਨੂੰ ਮੰਗਦੀ ਐ ਨਾ ਕਬੀਲਦਾਰੀ ਤਾਂ ਮੈਂ ਚਲਾ ਲੂੰ ਦੇ ਮੈਨੂੰ ਤੂੰ ਚਲਾ ਲੇਂਗੀ ਹਾਂ ਚਲਾਉਣੀ ਤਾਂ ਮੇਰੀ ਬੇਬੇ ਨੂੰ ਨਹੀਂ ਆਉਂਦੀ ਕਬੀਲਦਾਰੀ ਉਹ ਬੇਬੇ ਨੂੰ ਆਉਂਦੀ ਨਹੀਂ ਉਹ ਬੇਬੇ ਤਾਂ ਭੋਲੀ ਭਾਲੀ ਹੈ ਜੇ ਬੇਬੇ ਨੂੰ ਕਾਸੇ ਦਾ ਪਤਾ ਹੁੰਦਾ ਨਾ ਬੇਬੇ ਅੱਜ ਆ ਗੱਲਾਂ ਕਹਾਉਂਦੀ ਨਹੀਂ ਸੀ ਆਪ ਨੂੰ ਬੇਬੇ ਪਹਿਲੀ ਰੀਤੀ ਰਿਵਾਜ ਦੇਖਦੀ ਵੀ ਜਿਹੜੇ ਚੱਲਦੇ ਆ ਮੈਂ ਉਹ ਆਪਦੀ ਨੂੰਹ ਨੂੰ ਦੇਵਾਂ ਉਹ ਤਾਂ ਪੁਰਾਣੇ ਚੱਕੀ ਰੱਖੇ ਆਪਦੀ ਸੱਸ ਵਾਲੀਆਂ ਗੱਲਾਂ ਕਰੀਗੀ ਸੱਸ ਵਾਲੀਆਂ ਗੱਲਾਂ ਨਹੀਂ ਚੱਲਦੀਆਂ ਉਹਨਾਂ ਹੁਣ ਮੈਂ ਆਪਦੀ ਨੂੰਹ ਨਾਲ ਗਾ ਇਹੀ ਗੱਲਾਂ ਕਰੂੰ ਜੇ ਜੇ ਕੁਝ ਬੇਬੇ ਨੇ ਕੀਤਾ ਮੇਰੇ ਨਾਲ ਉਹ ਮੇਰੀ ਚਾਚੀ ਤਾਂ ਮੁੱਠੀ ਮੀਚ ਕੇ ਰੱਖਦੀ ਸੀਗੀ ਤਾਂ ਇੱਥੋਂ ਤੱਕ ਗੱਲ ਲਿਆਂਦੀ ਐ ਹੁਣ ਤਾਂ ਫਿਰ ਨਾ ਚਾਚੀ ਦੀ ਮੁੱਠੀ ਖੁੱਲ ਗਈ ਹੁਣ ਤਾਂ ਚਾਚੀ ਖੁੱਲਾ ਖਰਚਾ ਕਰਦੀ ਐ ਹੁਣ ਨਹੀਂ ਮੁੱਠੀ ਮੀਚ ਕੇ ਰੱਖਦੀ ਨਾ ਮੈਨੂੰ ਐ ਦੇਖ ਮੈਨੂੰ ਤਾਂ ਤੁਸੀਂ ਮੁੰਡੇ ਵੇਲੇ 2 ਸਿਰ ਘਿਓ ਰਲਾ ਕੇ ਦੇਖੇ ਸੀ ਤੇ ਚਾਚੀ ਹੁਣ 2 ਸਿਰ ਆਦੀ ਨੂੰ ਇਸ ਤੇ ਵੀ ਸਰਗੀ ਤੇ ਦੇਣ ਨੂੰ ਫਿਰਦੀ ਐ ਕਿਉਂ ਉਹ ਮੈਨੂੰ ਨਹੀਂ ਪਤਾ ਬੁੜੀਆਂ ਦੀਆਂ ਗੱਲਾਂ ਦਾ ਉਧਰੋਂ ਤਾਂ ਮੈਂ ਸਾਂਝੇ ਕਮਾਂ ਚ ਮਸਾਂ ਖੜਾ ਛੜਾ ਕੇ ਆਉਣਾ ਉਧਰੋਂ ਤੂੰ ਆ ਕੇ ਮੇਰੇ ਨਾਲ ਕੇਸ ਕਰਨ ਬਹਿ ਜਾਨੀ ਐ ਜਾਂ ਉਹਨਾਂ ਨੂੰ ਜਾ ਕੇ ਪੁੱਛ ਲੈ ਮੈਨੂੰ ਨਹੀਂ ਪਤਾ ਸੁਣਾ ਕੀ ਤੂੰ ਨਾ ਕੁਛ ਕਰੀ ਹੁਣ ਤਾਂ ਮੈਨੂੰ ਆਪ ਨੂੰ ਕਰਨਾ ਪਊ ਪੈ ਜਾ ਤੂੰ ਤਾਂ ਆਰਾਮ ਕਰ ਲੈ ਆਹੋ ਆਰਾਮ ਕਰ ਲੈ ਮੈਨੂੰ ਤੂੰ ਆਰਾਮ ਕਿੱਥੇ ਕਰਨ ਦੇਣੀ ਐ ਹੁਣ ਸਾਰੀ ਸਿੰਘ ਮਿੱਟੀ ਚੱਕ ਲੈਂਦੀ ਹੈਗੀ ਇਹਨੂੰ ਹੋਰ ਤਾਂ ਇਹਨੂੰ ਕੋਈ ਕੰਮ ਨਹੀਂ ਮੈਂ ਤਾਂ ਆਦੀ ਰੋਟੀ ਖਾਣੀ ਆ ਇਹਨਾਂ ਨਾਲ ਨਹੀਂ ਜੱਬ ਖਾਣ ਨਾਲ ਲੋਟ ਆਉਂਦਾ ਨਾ ਮੇਰੀ ਕੋਈ ਸੁਣਦਾ ਕਿ ਆਇਲ ਡੱਬਾ ਕਿੱਧਰ ਗਿਆ ਫ੍ਰਿਜ ਚੋਂ ਲੈ ਆ ਕਿਹੜੇ ਨੇ ਉੱਤੇ ਕੱਢ ਕੇ ਸਿੱਟਿਆ ਬਾ ਮੈਨੂੰ ਤਾਂ ਐ ਲੱਗਦਾ ਵੀ ਇਹ ਕੋਲਾ ਕਿਉਂ ਕਰਨ ਦੀਆਂ ਮਾਰੀਆਂ ਨੇ ਇਹਨਾਂ ਨੇ ਕੱਢ ਕੇ ਰੱਖਿਆ ਇਹਨਾਂ ਨੇ ਲਾਉਣੀ ਹੋਊ ਹੁਣ ਪੰਜੀਰੀ ਦਰਾਣੀ ਜਠਾਣੀ ਦੀ ਇੱਕ ਗੱਲ ਐ ਦੋਨਾਂ ਦੀ ਕੋਈ ਨਹੀਂ ਪੰਜੀਰੀ ਤਾਂ ਸਾਨੂੰ ਮੈਂ ਰਲਾਉਣੀ ਮੈਂ ਦਿੰਨੀ ਆ ਤੁਹਾਨੂੰ ਕਿਉਂ ਮੈਂ ਇਹਦੇ ਬੈੱਡ 'ਚ ਜਿਹੜੇ ਨੂੰ ਲੌਕ ਲੱਗਦਾ ਨਾ ਉਹਦੇ 'ਚ ਧਰਦੀਆਂ ਲਪਾੜ ਲਿਓ ਕਿਉਂ ਕਿੱਥੋਂ ਪੜਾਉਂਗੀਆਂ ਸੰਨੀ ਤਾਂ ਪਾਤੀ ਤੇ ਭੈਣ ਨੂੰ ਪੁੱਛਦੀ ਹੈਗੀ ਵੀ ਮੈਨੂੰ ਘਿਓ ਦੇ ਭਾਈ ਕਹਿੰਦੇ ਆਪਾਂ ਪੰਜੀਰੀ ਰਲਾਈਏ ਫਿਰ ਹੁਣ ਘਰ ਆਈ ਕੱਲ ਤਾਂ ਦਿਨਗੇ ਪਰਸੋਂ ਤਾਂ ਜਾਣਾ ਹੈਗਾ ਹੋਰ ਕਿਵੇਂ ਭੈਣ ਘਿਓ ਕੱਢਤਾ ਹਾਂ ਭੈਣ ਕੱਢਿਆ ਫਿਰ ਕਿਉਂ ਤਾਂ ਮੈਂ ਫ੍ਰਿਜ 'ਚ ਰੱਖਤਾ ਸੀ ਮੈਂ ਕਿਹਾ ਪੋਲਾ ਹੋ ਜਾਊਗਾ ਜੇ ਮੈਂ ਕਿਹਾ ਫਿਰ ਨਾ ਪੱਤੀ ਦਾ ਨਹੀਂ ਹਨਾ ਠੰਡਿਆ ਹੋ ਬਾਹਲਾ ਹੋ ਜਾਂਦਾ ਫ੍ਰਿਜ 'ਚ ਹਾਂ ਠੰਡਾ ਹੋ ਜੂ ਮੈਨੂੰ ਵੀ ਐਸੀ ਜੇ ਘਿਓ ਕਹਿੰਦੇ ਕੱਢਦੇ ਭੈਣ ਤਾਂ ਚੰਗੀ ਗੱਲ ਹੈ ਮੈਂ ਹਜੇ ਬਾਹਰ ਦਾ ਤੇ ਪਟਣਾ ਔਖਾ ਹੋ ਜਾਊਗਾ ਤੇ ਕਿਵੇਂ ਫਿਰ ਆਪਾਂ ਰਲਾਈ ਲਈ ਅੱਜ ਹੋਰ ਫਿਰ ਆਪਾਂ ਰਲਾਈ ਲਵਾਂਗੇ ਫਿਰ ਆਪਾਂ ਹੁਣ ਕੀ ਕਰਨ ਹੋਵੇ ਕਰ ਲਾ ਬਸ ਫਿਰ ਤਿਆਰੀ ਕਰ ਤੂੰ ਜਾਣਾ ਹੀ ਆ ਹਾਂ ਫਿਰ ਸਵੇਰ ਦਾ ਦਿਨ ਰਹਿ ਗਿਆ ਦੇਖ ਪਰਸੋਂ ਤਾਂ ਜਾਣਾ ਹੈਗਾ ਸਵੇਰੇ ਕੋਈ ਹੋਰ ਕੰਮ ਧੰਦਾ ਹੋ ਜਾਊਗਾ ਅੱਜ ਹੀ ਰਲ ਲੈ ਆਪਾਂ ਦਿਨ ਖੜਾ ਵਧੀਆ ਹੋਰ ਨਾ ਅੱਜ ਹੀ ਲਾ ਕੇ ਰੱਖ ਜਾਾਂਗੇ ਵਧੀਆ ਦਿਨ ਹੈ ਨਾਲੇ ਸੋਹਣਾ ਹਾਂ ਹੋਰ ਫਿਰ ਮੈਨੂੰ ਫੜਾ ਕੇ ਉਹ ਕਹਿੰਦੇ ਆਪਾਂ ਬਾਹਰ ਕੱਢ ਲਈਏ ਕਿਉਂ ਤਾਂ ਚੱਕ ਲਿਆ ਫ੍ਰਿਜ ਤੇ ਪਿਆਗਾ ਫ੍ਰਿਜ ਤੇ ਕੱਢਿਆ ਪਿਆ ਹਾਂ ਕੱਢਿਆ ਪਿਆਗਾ ਤੇ ਚੱਕ ਲਿਆ ਸੰਨੀ ਸੁਣੀ ਤਾਂ ਮੈਂ ਪਾਤੀ ਇਧਰ ਦਾ ਕੰਮ ਨਿਬੜ ਗਿਆ ਦਾ ਰੋਟੀ ਆਪਾਂ ਲੇਟ ਬਣਾਵਾਂਗੇ ਅਜੇ ਤੇ ਪਹਿਲਾਂ ਰਲਾ ਲੈਨੇ ਆ ਨਾ ਚਲ ਕੋਈ ਨਾ ਫਿਰ ਉਹ ਤੇ ਕਿੰਨਾ ਕੁ ਟਾਈਮ ਲੱਗੂਗਾ ਹਾਂ ਮੈਂ ਖੋਆਗਾ ਵੀ ਦੁੱਧ ਨਹੀਂ ਬਾਅਦ ਚਿਰ ਮੱਚਣਾ ਹਾਂ ਹਾਂ ਮਿੰਟ ਚ ਰਲ ਜਾਊਗਾ ਕਿਉਂ ਤਾਂ ਚੰਗਾ ਭੈਣੇ ਭੈਣੇ ਨਾ ਤਾਂ ਫ੍ਰਿਜ ਦੇ ਵਿੱਚ ਹੈ ਕਿਉਂ ਤੇ ਨਾ ਬਾਹਰ ਹੈਗਾ ਨਾ ਭੈਣੇ ਮੈਂ ਉੱਤੇ ਰੱਖਿਆ ਫ੍ਰਿਜ ਦੇ ਕੇ ਹੈ ਨਹੀਂ ਭੈਣੇ ਤੂੰ ਵੀ ਦੇਖ ਲਾ ਕੇ ਨਾ ਤਾਂ ਫ੍ਰਿਜ ਦੇ ਉੱਤੇ ਤੇ ਨਾ ਵਿੱਚ ਫ੍ਰਿਜ ਦੇ ਲੈ ਮੈਂ ਤਾਂ ਧੜਕੇ ਗਈਆਂ ਆ ਦੇਖ ਲੈ ਫਿਰ ਲੈ ਹਾਂ ਹੈ ਨਹੀਂ ਹਨਾ ਮੈਂ ਤਾਂ ਹਾਂ ਵੀ ਦੇਖ ਲੈ ਮੈਂ ਤਾਂ ਇੱਧਰ ਹੋਰ ਪਾਸੇ ਵੀ ਦੇਖ ਲਿਆ ਸੀ ਮੈਂ ਕਿਹਾ ਕੀ ਇੱਥੇ ਹੋਵੇ ਨਾ ਵਿੱਚ ਨਾ ਬਾਹਰ ਭੈਣੇ ਕਿਹਨੇ ਚੱਕ
ਮਾਤਾ ਬੂ ਬਾਹਰ ਰੱਖਿਆ ਸੀ ਕੱਢ ਕੇ, ਮੈਂ ਕਿਹਾ ਲੈ ਪੋਲਾ ਹੋ ਜੂਗਾ, ਲੈ ਪਤਾ ਨੀ ਕੀ ਨੇ, ਲੈ ਉਹ ਸੋਈ ਸੂਈ ਚ ਦੇਖ ਲਾ ਦੇਖ ਲਾ ਭੈਣੇ। ਕਹਿੰਦੇ ਕਿੱਥੇ ਜੇ ਤੂੰ ਫਰਿੱਜ ਇੱਧਰ ਰਸੋਈ ਚ ਕਿਵੇਂ ਆ ਜੂਗਾ, ਉੱਥੇ ਕਿਹੜਾ ਤੁਰ ਕੇ ਆਜੂ ਭੈਣੇ। ਨਾ ਭੈਣੇ ਰਸੋਈ ਚ ਵੀ ਹੈ ਨੀ ਗਾ ਹਨਾ, ਮੈਨੂੰ ਤਾਂ ਲੱਗਦਾ ਤੁਸੀਂ ਮੇਰੇ ਨਾਲ ਨਾ ਜਿਹੜੇ ਤਾਈ ਕਰੀ ਜਾਣੀ ਭੈਣੇ। ਤੂੰ ਵੀ ਕਿਹੜਾ ਮੈਨੂੰ ਘਿਓ ਦਿੰਨੀ ਹੈਗੀ, ਤੂੰ ਕਹਿੰਦੀ ਆ ਕੱਢਿਆ ਪਿਆ ਗਾ, ਕਹਿੰਦੇ ਤੂੰ ਵੀ ਮੈਨੂੰ ਤਾਂ ਡਰਦੀ ਮੈਨੂੰ ਚੀਜ਼ ਦਿੰਦੀ ਨੀ, ਐਵੇਂ ਹੀ ਕਹਿ ਦਿੰਦੀ ਆ ਫਰਿੱਜ ਤੇ ਪਿਆ। ਲੈ ਕੁੜਾ ਮੈਂ ਕਹ ਤੈਨੂੰ ਆਖਿਆ ਵੀ ਘਿਓ ਪਿਆ ਆਪਣੇ ਘਰੇ, ਮੈਂ ਤੈਨੂੰ ਦੇਵਾਂਗੀ, ਮੈਂ ਤੈਨੂੰ ਹੁਣ ਕੋਈ ਗੱਪ ਤਾਂ ਨੀ ਮਾਰਿਆ। ਗੱਪ ਤਾਂ ਨਹੀਂ ਮਾਰੇ ਫਿਰ, ਹੁਣ ਤੇਰੇ ਸਾਹਮਣੇ ਲੈ ਰਸੋਈ ਚ ਵੀ ਪਾ ਲਿਆ, ਫਰਿੱਜ ਦੇ ਉੱਤੇ ਵੀ ਦੇਖ ਲਿਆ ਆਪਾਂ, ਫਰਿੱਜ ਦੇ ਵਿੱਚ ਵੀ ਦੇਖ ਲਿਆ, ਹੁਣ ਫਰਿੱਜ ਤਾਂ ਨੀ ਖਾ ਗਈ ਕੱਢ ਕੇ। ਨੀ ਫਰਿੱਜ ਤਾਂ ਭਾਣੇ ਕਿਉਂ ਖਾ ਗਿਆ ਹੋਊਗਾ, ਤੂੰ ਤਾਂ ਉਹ ਬਸ ਲੜਨ ਵਾਲੀਆਂ ਗੱਲਾਂ ਹੀ ਕਰੀ ਜਾਂਦੀ ਆ, ਕੋਈ ਨਾ ਫਿਰ ਤੈਨੂੰ ਦੇ ਦਾਂਗੇ ਘਿਓ ਲਾਉਣ ਵੇਲੇ ਨੂੰ। ਚੰਗਾ ਭੈਣੇ ਜਦੋਂ ਤੁਹਾਡੀ ਮਰਜ਼ੀ ਹੋਈ ਦੇ ਦਿਓ, ਤੇ ਹੁਣ ਇਦੋਂ ਬਾਅਦ ਚ ਕੰਮ ਧੰਦਾ ਮੈਂ ਵੀ ਨੀ ਕਰਦੀ, ਮੈਥੋਂ ਵੀ ਨਾ ਭਾਲੋ, ਮੈਂ ਤਾਂ ਪਈ ਆ। ਦੇ ਦੇਵੋਗੇ ਠੀਕ ਆ, ਤੇ ਨਹੀਂ ਉਦੋਂ ਬਾਅਦ ਚ ਤੈਨੂੰ ਪਤਾ ਹੀ ਆ ਫਿਰ ਜਿਵੇਂ ਬਣੂਗਾ ਆਪਣਾ। ਹੁਣ ਤੂੰ ਤਾਂ ਭਾਣੇ ਉਹ ਲੜਨ ਲੱਗ ਜਾਂਦੀ ਆ ਜੀ, ਮਾੜੀ ਮਾੜੀ ਗੱਲ ਤੇ ਕਿਤੇ ਤਾਂ ਮੇਰੇ ਨਾਲ ਹਰਪ੍ਰੀਤ ਲੜਨ ਲੱਗ ਜਾਂਦੀ ਆ, ਕਿਤੇ ਤੂੰ ਲੜਨ ਲੱਗ ਜਾਂਦੀ ਆ। ਮੈਂ ਤਾਂ ਸਾਨੂੰ ਵਿਚਾਰੇ ਤੁਸੀਂ ਭਾਈ ਲੈ ਛੱਡੀ ਆ ਦੋਨਾਂ ਨੇ, ਸਾਨੂੰ ਵਿਚਾਰੇ ਭੈਣ ਕਾਹਦਾ ਲੈ ਛੱਡੇ। ਹੁਣ ਫਿਰ ਜਦੋਂ ਤੈਨੂੰ ਮੈਂ ਆਖਿਆ ਸੀ ਵੀ ਆਪਾਂ ਆਥਣੇ ਰਲਾ ਲਾਂਗੇ, ਮੈਂ ਤਾਂ ਸਾਰੇ ਕੰਮ ਧੰਦੇ ਨਿਬੇੜ ਲਏ, ਜੋ ਰੋਣ ਦਾ ਟਾਈਮ ਆਇਆ ਉਦੋਂ ਤੂੰ ਕਹਿੰਦੀ ਫਰਿੱਜ ਫਰਿੱਜ ਦੇ ਉੱਤੇ ਪਿਆ ਗਾ ਕਿਉਂ ਅੱਗੇ ਚੱਕ ਲਿਆ, ਹੁਣ ਤਾਂ ਤੂੰ ਆਪ ਵੀ ਦੇਖ ਲਿਆ ਤੇਰੇ ਸਾਹਮਣੇ ਹੈਗਾ। ਚਲ ਕੋਈ ਨਾ, ਫੇਰ ਇੱਥੇ ਹੂ ਘਰੀ ਹੂ ਕੇ ਤਾਂ ਕੋਈ ਬਾਹਰ ਤਾਂ ਨੀ ਵਗ ਗਿਆ, ਕਿਤੇ ਤਾਂ ਮੈਨੂੰ ਹਾਤਰੀ ਚੁੰਬੜ ਜਾਂਦੀ ਆ, ਕਿਤੇ ਤੂੰ ਚੁੰਬੜ ਜਾਂਦੀ ਆ ਮਾੜੀ ਮਾੜੀ ਗੱਲ ਤੇ। ਮੈਂ ਤਾਂ ਭੈਣੇ ਜਮਾ ਤੂੰ ਤਾਂ ਮੇਰਾ ਜਿਉਣਾ ਨਾ ਦੁੱਬਰ ਕਰਿਆ ਪਿਆ ਦੋਨਾਂ ਨੇ। ਨਹੀਂ ਭੈਣੇ ਜਿਉਣਾ ਕਹਿੰਦਾ ਦੁੱਬਰ ਕਰਿਆ ਪਿਆ, ਤੇਰਾ ਨੀ ਕਰਿਆ ਮੇਰਾ ਕਰਿਆਗਾ, ਤੁਹਾਨੂੰ ਆਇਆ ਵੀ ਇਹ ਆਪਦੀ ਨੂੰ ਦੇ ਨਾ ਆਵੇ ਕਿਤੇ, ਮੈਨੂੰ ਸ਼ੌਂਕਣਾ ਤਾਂ ਕੀ ਦੋਨਾਂ ਸੀ ਹੱਸ ਖੇਡ ਕੇ, ਤੁਸੀਂ ਤਾਂ ਕਦੇ ਚੀਜ਼ ਦੇ ਦੇਣੀ ਹੋ ਕਦੇ ਨਾ ਦੇ ਦੇਣੀ ਹੋ, ਕਦੇ ਕਹਿੰਦੇ ਕਹਿੰਦੇ ਫਲਾਣੇ ਥਾਂ ਪਿਆ, ਕਦੇ ਮਰ ਚਿੜੀਏ ਕਦੇ ਜਿਉਂ ਚਿੜੀਏ, ਢਿੱਡੋਂ ਤੁਹਾਡਾ ਕਿਸੇ ਦਾ ਰਾਦਾ ਨੀ, ਮੈਨੂੰ ਖੁਸ਼ ਹੋ ਕੇ ਕੋਈ ਨੀ ਤੋਰਦਾ। ਨੀ ਭਾਵੇਂ ਤੋਰਦਾ ਤਾਂ ਕਿਉਂ ਨੀ, ਤੋਰਾਂਗੇ ਤਾਂ ਤੈਨੂੰ ਕਦ ਤੂੰ ਸਾਰਾ ਲੀੜਾ ਕੱਪੜਾ ਲਿਆਈ ਬੈਠੀ ਆ, ਸਾਰਾ ਸਮਾਨ ਤੂੰ ਤਿਆਰੀ ਕਰੀ ਬੈਠੀ ਆ, ਹੁਣ ਤੈਨੂੰ ਕਿਉਂ ਕੰਨੀਆਂ ਤਾਂ ਨੀ ਅਸੀਂ ਰਹਿਣ ਦਿੰਦੇ, ਐਰੀਆਂ ਸੋਹਣੀਆਂ ਤੂੰ ਵਧੀਆ ਪੈਰਾਂ ਵਾਲੀਆਂ ਸਾਰਾ ਸਮਾਨ ਲਿਆਈਆਂ ਜੀ, ਤੈਨੂੰ ਅਸੀਂ ਆਖਿਆ ਤੈਨੂੰ ਮੁੰਡੇ ਨੇ ਵਧੀਆ ਪੈਸੇ ਦਿੱਤੇ ਨੇ ਅਸੀਂ, ਪੈਸੇ ਤਾਂ ਦਿੱਤੇ ਪਰ ਹੁਣ ਲੈ ਕਿਉਂ ਵਾਲੀ ਗੱਲ ਦੇਖ ਲੈ, ਉਹ ਵੀ ਹੁਣ ਕਹਿੰਦੇ ਤੂੰ ਤਾਂ ਕਹਿੰਦੀ ਫਰਿੱਜ ਤੇ ਪਿਆ, ਫਰਿੱਜ ਦੇ ਵਿੱਚ ਪਿਆ ਹੋਊਗਾ ਦੇਖ ਲੈ, ਰਸੋਈ 'ਚ ਦੇਖ ਲੈ, ਤੂੰ ਹੀ ਚਲਾਕੀਆਂ ਕਰੀ ਜਾਂਦੀ ਭੈਣੇ, ਮੇਰੇ ਨਾਲ ਫਿਰ ਤੈਨੂੰ ਤਾਂ ਕਰਨੀਆਂ ਕਰਨੀਆਂ। ਨਹੀਂ ਚਲੋ ਭੈਣੇ ਤੂੰ ਤਾਂ ਮੇਰੇ ਨਾਲ ਐਵੇਂ ਲੜਾਈਆਂ ਕਰਦੀ ਆ, ਮੈਂ ਤਾਂ ਆਪਦਾ ਕੰਮ ਕਰਕੇ ਆਉਣੀ ਆ, ਉੱਧਰ ਕੋਈ ਪਾਣੀ ਤਾਂ ਨਹੀਂ ਦੇਖਦੀ ਆ ਪਸ਼ੂਆਂ ਨੂੰ, ਤੂੰ ਤਾਂ ਮੇਰੇ ਨਾਲ ਉਹ ਗਲ ਪਾਏ ਜਾਂਦੀ ਆ ਮਾੜੀ ਮਾੜਾ ਜਿਹਾ ਸੱਕਿਆ ਨਹੀਂ ਥਿਆ, ਮੈਨੂੰ ਤਾਂ ਤੂੰ ਤਾਂ ਉਹੀ ਚੁੰਬੜ ਗਈ। ਫਿਰ ਦੋ ਵਾਰ ਕਹਿ ਜਾਂਦੀ ਭੈਣੇ, ਤੈਨੂੰ ਕਿਹੜਾ ਫਿਰ ਜੋ ਤੂੰ ਧਰਿਆ ਤੈਨੂੰ ਤਾਂ ਪਤਾ ਹੋਊਗਾ, ਮੇਰੇ ਨਾਲ ਉਹੀ ਚਲਾਕੀਆਂ ਕਰੀ ਜਾਂਦੀਆਂ, ਕੋਈ ਘਿਓ ਨੀ ਧਰਿਆ, ਕੋਈ ਕੱਢਿਆ ਨੀਗਾ, ਜਾਂ ਤਾਂ ਕਹਿੰਦੇ ਇਸੇ ਨੇ ਆਸੇ ਪਾਸੇ ਕਰਿਆਗਾ, ਤੇ ਜਾਂ ਕੇ ਉਹਨੂੰ ਕਿਸੇ ਪਾਸੇ ਹੋਰ ਦਰ ਕੇ ਇਹਨਾਂ ਨੇ ਜਿੰਦਾ ਲਾਤਾ ਵੀ ਆਪੇ ਮੱਥਾ ਮਾਰੀ ਜਾਊਗੀ, ਆਪਾਂ ਰਲਾ ਕੇ ਦੇਣ ਨੀ ਦਿੰਦੇ ਇਹਨੂੰ, ਮੇਰੇ ਨਾਲ ਕਿੰਨਾ ਕੁ ਚਿਰ ਕਰਾਉਂਗੀਆਂ, ਕਰੀ ਚੱਲੋ, ਕਹਿੰਦੇ ਭਾਵੇਂ ਤੂੰ ਕਰਦੇ ਆ ਭਾਵੇਂ ਤੇਰੀ ਨੂੰਹ ਕਰਦੇ, ਮੈਂ ਤਾਂ ਮੂੰਹ ਤੇ ਕਹਿੰਦੀ ਹੈਗੀ, ਜੇ ਤਾਂ ਮੈਨੂੰ ਜਾਣ ਦੇ ਤਾਂ ਖੁਸ਼ੀ ਖੁਸ਼ੀ ਫਿਰ ਤਾਂ ਠੀਕ ਹੈ, ਨਹੀਂ ਮੈਂ ਤਾਂ ਕਹੂੰ ਮੁੰਡੇ ਨੂੰ ਭਾਈ ਸਾਡੀਆਂ ਦਾ ਵਟ ਗੱਡ ਕਰ ਦੇ। ਕਿਤੇ ਹਰਪ੍ਰੀਤ ਨੇ ਨਾ ਘਿਓ ਪਰੇ ਉਰੇ ਧਰਤਾ ਹੋਵੇ ਤੇ ਮੈਨੂੰ ਤਾਂ ਹੀ ਸ਼ੱਕ ਜਿਹਾ ਲੱਗਦਾ, ਜਾਂ ਕਈ ਵਾਰੀ ਉਹ ਰੋਟੀ ਵੀ ਖਾਣ ਲੱਗ ਜਾਂਦੀ ਹੈ ਉਦੋਂ ਵੀ ਭੋਰਾ ਧਰ ਲੈਂਦੀ ਹੈ, ਅੰਦਰ ਬਾਹਰ ਧਰਤਾ ਹੂ ਹੋਵਾਂ ਨਾ। ਹਰਪ੍ਰੀਤ ਨੂੰ ਪੁੱਛਾ ਹਨਾ, ਕਿਤੇ ਉਹਨੇ ਨਾ ਚੱਕਿਆ ਹੋਵੇ, ਇਹ ਮੇਰੇ ਨਾਲ ਵੀ ਵਾਧੂ ਦੀਆਂ ਲੜਾਈਆਂ ਕਰੀ ਜਾਂਦੀ ਹੈਗੀ ਭੈਣ, ਤਾਂ ਉਹਨੂੰ ਪੁੱਛਦੀ ਆ ਹਰਪ੍ਰੀਤ ਨੂੰ ਵੀ ਤਾਏ ਤਾਂ ਨੀ ਘਿਓ ਚੱਕਿਆ ਕੁੜੇ ਕਿਤੇ ਪਰੇ ਉਰੇ ਧਰਿਆ ਹੋਵੇ। ਕੁੜੇ ਹਰਪ੍ਰੀਤ ਕੀ ਕਰੀਏ ਜਾਂਦੀ ਅੰਦਰ ਜੇ ਬੈਠੀ ਭਾਈ? ਕੁਛ ਨੀ ਬੇਬੇ, ਮੈਂ ਤਾਂ ਕਰਦੀ, ਕੀ ਗੱਲ ਆ, ਤੈਂ ਕੀ ਕਰਾਉਣਾ ਸੀਗਾ? ਤੂੰ ਰੋਟੀ ਖਾ ਲਈ? ਹਾਂ ਖਾ ਲਈ ਰੋਟੀ ਮੈਂ ਤਾਂ। ਤੇ ਮਾੜਾ ਮੋਟਾ ਤੂੰ ਘਿਓ ਵੀ ਧਰਿਆ ਗਾ? ਉੱਥੇ ਮੈਂ ਫਰਿੱਜ ਤੇ ਡੱਬਾ ਧਰਿਆ ਸੀ ਕੱਢ ਕੇ, ਉਹ ਤੇਰੀ ਚਾਚੀ ਨੇ ਪੰਜੀਰੀ ਲਾਉਣੀ ਹੈਗੀ, ਉਹ ਡੱਬਾ ਉੱਥੇ ਭਾਈ ਹੈ ਨੀ ਗਾ, ਤੇ ਤੂੰ ਪਰੇ ਉਰੇ ਧਰਤਾ। ਮੈਂ ਡੱਬਾ ਕੀ ਕਰਨਾ ਸੀ, ਮੈਂ ਡੱਬਾ ਖਾ ਲਿਆ ਜੀ, ਮੈਂ ਰੋਟੀ ਖਾ ਲਈ, ਗੱਲਾਂ ਕਿਹੜੀਆਂ ਕਰ ਦੂਗਾ ਤੁਸੀਂ, ਸਿੱਧੇ ਹੀ ਆ ਪੁੱਛਣ ਆਏ ਨੇ, ਕੁੜੇ ਕਿਹਾਂ ਡੱਬਾ ਤਾਂ ਨੀ ਦੇਖਿਆ, ਮੈਂ ਕਿਹਾਂ ਵਾਲਾ ਡੱਬਾ ਕਿੱਥੇ ਦੇਖ ਲਿਆ, ਕਿਹਾਂ ਵਾਲੇ ਡੱਬੇ ਤੇ ਤਾਂ ਸੋਡੀ ਚੱਲਦੀ ਹੈ, ਇਧਰਾਣੀ ਜਠਾਣੀ ਦੀ, ਸੋਡਾ ਇੱਕ ਹੈ, ਸਾਰੇ ਟੱਬਰ ਦਾ ਤੁਸੀਂ ਇੱਕ ਪਾਸੇ ਹੋਵੇ ਬੇ, ਮੈਨੂੰ ਤੁਸੀਂ ਇੱਕ ਪਾਸੇ ਕੱਢ ਰੱਖਿਆ, ਮੇਰੇ ਨਾਲ ਤੂੰ ਕਰਦੀ ਬਥੇਰੀ ਹੈ, ਮੇਰੇ ਨਾਲ ਤਾਂ ਤੂੰ ਉਹਨੇ ਤਾਂ ਐਡੀਆਂ ਭਾਰੀ ਪੈਰਾਂ ਨਾਲ ਲਿਆ ਟਕਾਮ ਦੀ ਨੂੰਹ ਨੂੰ, ਮੈਨੂੰ ਤਾਂ ਮੜੀਆਂ ਮੜੀਆਂ ਚੈਨਾ ਪਾਤੀਆਂ, ਹਜੇ ਤੂੰ ਉਲਟੀ ਹੁਣ ਮੈਨੂੰ ਕਿਉਂ ਪੁੱਛਦੀ ਆ ਕਿ ਕਿਉਂ ਤਾਂ ਨੀ ਤੈਨੂੰ ਚੱਕਿਆ, ਮੈਂ ਨੀ ਚੱਕਿਆ ਚੁੱਕਿਆ ਕੁੜਾ, ਮੈਂ ਦੇਖਦਾ ਤੈਨੂੰ ਪੁੱਛਿਆ ਵਾ ਕਿ ਤੇ ਰੋਟੀ ਖਾਧੀ ਹੋਵੇ ਵੀ ਭੋਰਾ ਕੁੱਤੋ ਧਰਿਆ ਹੋਵੇ ਕੱਢ ਕੇ ਵਿੱਚੋਂ, ਵੀ ਤਾਂ ਤੂੰ ਡੱਬਾ ਪਰੇ ਉਰੇ ਧਰਤਾ ਹੋਵੇ, ਉਹ ਤੇਰੀ ਚਾਚੀ ਆ ਉਹ ਮੇਰੇ ਨਾਲ ਲੜਾਈ ਕਰਨ ਲੱਗ ਜਾ, ਤੂੰ ਜੇ ਮੈਂ ਤੈਨੂੰ ਪੁੱਛਦੀ ਆ ਤੂੰ ਮੇਰੇ ਨਾਲ ਲੜਾਈ ਕਰਨ ਲੱਗ ਜਾਂਦੀ। ਬੇਬੇ ਜਦੋਂ ਮੈਂ ਚੱਕੇ ਨੀ, ਮੈਂ ਕਿਹਾ ਦੇਖੇ ਨੀ, ਮੈਨੂੰ ਕੀ ਪਤਾ ਕਿਆ ਵਾ ਕਰਨਾ ਕੀ ਹੈ, ਤਾਂ ਉਹਨੇ ਪੰਜੀਰੀ ਲਾਉਣੀ ਆ ਭਾਈ, ਹੁਣ ਤੇਰੀ ਚਾਚੀ ਨੇ ਆਪਦੀ ਨੂੰਹ ਦੀ ਭਾਈ ਸਰਗੀ ਨੀ ਲੈ ਕੇ ਜਾਣੀ। ਅੱਛਾ ਹੁਣ ਪੰਜੀਰੀ ਲੜਾਉਣੀ ਹੈ ਤੁਸੀਂ ਕਿਹੋ ਦੀ, ਮੈਨੂੰ ਨੀ ਪਤਾ ਬੇਬੇ ਕਿਹੋ ਦਾ, ਨਾ ਤਾਂ ਮੈਂ ਦੇਖਿਆ ਨਾ ਮੈਂ ਚੱਕਿਆ, ਤੁਸੀਂ
मेरे ते तू लंगी चोरी का इल्जाम आ जाने तेरे मुंडे ने मटाओ देना गल करूंगी कुड़े पुत मैं तेन सुधे सुभा पूछेगा ओही गल मांगू तू भी मेरे गल पाएगी पहला उन्हें मेनू सौ सौ सुनाईया ने हूं तू मेनू तू सुनाऊनी है फिर मैं क्या सुनाऊंगी जो तू मेनू कहनी है कि ताई ने क्या देखा जो मैं देखा नहीं करा मेनू की पता पाल लो आपका कितने क्या है बड़ा आ गया पंजीरी रलाना रला लो दराणी जठानी पंजीरी रला लो आप भी खा लो कोई नी आज ले लो घ्यो तो मेरे को दिंदी नहीं बखरी सो चैनल की टीम वालों सारयां नूं प्यार भरी सत श्री अकाल जो हुणे हुणे तुसीं साडी वीडियो देखी है तुहानूं किद्दां दी लगी सानूं कमेंट करके जरूर दसना इहदा अगला एपीसोड जरूर देखना साडे चैनल सबसक्राइब करो कमेंट करो वीडियो नूं वध तों वध शेयर करो सारयां दा बहुत बहुत धन्नवाद बखरी सो चैनल ते जिन्हां वीरां ते भैणां ने सानूं सोहणे सोहणे कमेंट कीते असीं नाम बोलण जा रहे हां राजदीप कौर धालीवाल तरनवीर सिंह मोगा अमर सिंह पटियाला बलविंदर बराड़ जसपाल कौर हरजिंदर कौर कमलदीप बठिंडा मनदीप फुलो मिठी नरसी राम बठिंडा दर्शन सिंह संदीप कौर मलकीत कौर जैतू जगरूप सिंह करणवीर बाबा मनजीत कौर लुधियाना शिमलापुरी बलविंदर सिंह चाना बीरपाल कौर चाना रामगढ़िया रतिया हरियाणा सुमित्रा शर्मा जुगराज भुलर आयशा भुलर अमायशा भुलर कुलविंदर कौर नागरा परमजीत कौर नासिक रुपिंदर बुट्टर सुखजीत कौर ढिल्लों कैनेडा निर्मला बजाज कोठा गुरु बठिंडा मनोहर लाल कोठा गुरु बठिंडा गुरदीप सिंह द्यौन नामसोत परमजीत नंगलगढ़िया कुराली बॉबी राजा हांगकांग मिसरा सिंह राजन ईशा शर्मा जगराओं रेखा शर्मा ध्रुविका शर्मा डॉक्टर रणजीत सिंह खंगूड़ा लताला लुधियाना कैलगरी कैनेडा परमजीत संधु बॉम्बे सनी शर्मा समृति शर्मा अनायत शर्मा गग्गू शर्मा मौली शर्मा जौनी शर्मा मीनू शर्मा फिरोजपुर जिन्ना वीरां ते भैणां ने सानू सोहणे सोहणे कमेंट कीते है कमेंट करन लई बहुत बहुत धन्नवाद जिन्ना वीरां ते भैणां दे नाम बोलण मैनू रह गए असीं दूसरी वीडियो दे विच जरूर बोलांगे सानू कमेंट करन लई सानू सुझाव देण लई साडी सपोर्ट करन लई सारयां दा बहुत बहुत धन्नवाद।